ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜਨੀ ਸੈ ਗੁਰ ਪ੍ਰਸਾਦ ਜਿਤਾ ਜਿਉ ਪਿੰਡ ਸਭ ਤੇਰਾ ਤੂੰ ਅੰਤਰ ਜਮੀ ਪੁਰਖ ਭਗਵਾਨ ਦਾਸਨ ਗੁਰਦੁਆਰਾ ਸੀਸ ਗੰਜ ਸਾਹਿਬ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਇਕੱਤਰ ਹੋ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਗੁਰਬਾਣੀ ਦੁਆਰਾ ਆਪਣੀਆਂ ਮਨ ਬਿਰਤੀਆਂ ਇਕਾਗਰ ਚਿਤ ਕਰਨ ਦਾ ਯਤਨ ਕਰ ਰਹੇ ਸਾਂ। ਉਪਰੰਤ ਸਮਾਂ ਹੋਇਆ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਗੁਰ ਸ਼ਬਦ ਵਿਚਾਰ ਦਾ, ਜਿਸ ਵਿੱਚੋਂ ਅੱਜ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਸਾਨੂੰ ਮਤ ਸਮਤ ਸੇਧ ਬਖਸ਼ਿਸ਼ ਕਰਦਿਆਂ ਜੀਵਨ ਦਾ ਮਾਰਗ ਅਖਤਿਆਰ ਕਰਦਿਆਂ ਦਰਸਾਉਂਦਿਆਂ ਹੋਇਆਂ ਕਿਰਪਾਲਤਾ ਕਰ ਲੱਗੇ ਇਸ ਸੰਸਾਰ ਅੰਦਰ ਜਿਸ ਹਿਰਦੇ ਦੇ ਵਿੱਚੋਂ ਭੈ ਭਉ ਦੂਰ ਹੋ ਜਾਏ ਦੁਨੀਆਂ ਦਾ ਡਰ, ਦੁਨੀਆਂ ਦੇ ਪਦਾਰਥ, ਦੁਨੀਆਂ ਦੇ ਰਸ ਕਸ ਇਦਿਆਤਕ ਜਿਸ ਜਨ ਨੇ ਤਿਆਗ ਦਿੱਤੇ। ਮੇਰੇ ਮਾਲਕ ਨੇ ਬਚਨ ਕਹਿ ਉਹ ਇਸ ਸੰਸਾਰ ਵਿੱਚ ਉਸ ਨਿਰੰਕਾਰ ਦੇ ਪਰਮਾਤਮਾ ਦੇ ਲਾਲ ਦਿਆਲ ਗੁਲਾਲ ਲਾਡਲੇ ਸਹਿਜ ਸਹਿਜ ਗੁਣ ਗਾਏ। ਉਹਦੀ ਇੱਕ ਅਵਸਥਾ ਬਣ ਗਈ, ਉਹਦਾ ਜੀਵਨ ਦੇ ਅੰਦਰ ਐਸਾ ਪ੍ਰੇਮ ਉਸ ਪਰਮਾਤਮਾ ਦੇ ਦਰ ਘਰ ਦੇ ਨਾਲ ਇੱਕ ਮਿੱਟ ਹੋ ਗਿਆ। ਸੰਸਾਰ ਦੇ ਪਦਾਰਥ ਸਭ ਕੁਝ ਤਿਆਗ ਕੇ, ਸਭ ਕੁਝ ਛੱਡ ਕੇ ਉਹਨੇ ਮਨ ਤੋਂ ਡਰ ਦੂਰ ਕਰ ਲਿਆ। ਹੁਣ ਇਸ ਗੱਲ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਨੇ ਪਾਵਨ ਸਲੋਕ ਦੇ ਅੰਦਰ ਸਾਡੀ ਝੋਲੀ ਭਰਪੂਰ ਕੀਤੀ। ਮੇਰੇ ਮਾਲਕ ਨੇ ਕਿਹਾ ਜਿਸ ਹਿਰਦੇ ਦੇ ਅੰਦਰ ਦੁਰਮਤ ਹੋਵੇ, ਜਿਸ ਹਿਰਦੇ ਦੇ ਅੰਦਰ ਕੁਮਤ ਹੋਵੇ, ਜਿਹੜਾ ਹਿਰਦਾ ਸੰਸਾਰ ਦੇ ਪਦਾਰਥਾਂ ਨਾਲ ਨੱਕੋ ਨੱਕ ਭਰ ਜਾਏ, ਉਸ ਹਿਰਦੇ ਦੇ ਅੰਦਰ ਬੰਦਗੀ ਦੀ ਆਰਾਧਨਾ, ਉਸ ਹਿਰਦੇ ਦੇ ਅੰਦਰ ਗੁਰੂ ਪ੍ਰਤੀ ਚਾ ਪ੍ਰੇਮ ਬਹੁਤ ਘੱਟ ਉਛਾਲਾ ਮਾਰਦਾ ਹੈ। ਜੇ ਕਿਤੇ ਥੋੜਾ ਬਹੁਤਾ ਚਾ, ਥੋੜਾ ਬਹੁਤਾ ਪ੍ਰੇਮ ਹਿਰਦੇ ਵਿੱਚੋਂ ਉਭਰ ਵੀ ਪਏ, ਮੇਰੇ ਮਾਲਕ ਕਹਿ ਲੱਗੇ ਉਹ ਬਹੁਤਾਤ ਅਹੰਕਾਰ ਤੇ ਹਉਮੈ ਦੁਨੀਆਂ ਦੇ ਰਸ ਕਸ ਇਤਿਆਦ ਦੇ ਨਾਲ ਭਰ ਜਾਂਦਾ ਹੈ।
जो कुछ समा मेरे मालिक ने क्या भगती का बंदगी का गुरु बख्श भी दे ते ओ समा जिहड़ा संसार दे पदार्थां नाल भरपूर हो जांदा है ओ हर वक्त गुरु कोल परमात्मा कोल दुनिया दी मंग मंगदा है। मेरे मालिक धन गुरु अर्जन देव साहिब ने कृपालता कैल कीती कह लगे गुरु के सिखा तू गुरु कोल आए गुरु कोल बैठ के गुरु शब्द नू गुरु नाम नू सुने पर तेरे हिरदे दे अंदर तेरे मन अंदर तेरे इंद्रियां दे अंदर दुनिया दा रस दुनिया दे पदार्थ चलकारे ना मर फिर मेरे मालिक असीं की मंगीए किवें मंगीए ते मेरे मालिक साहिब गुरु अर्जुन देव पातशाह ने कृपालता कीती कह लगे सिखा गुरु कोल आके अरदास कर राखो अपनी शरण प्रभ मोहे कृपा धारे सेवा कछु ना जानौ नीच मूर्खारे मान करुं तुद उपरे मेरे प्रीतम प्यारे हम अपराधी साध भूलते तुम बख्शना जी। गुरु कोल अरदास ए होवे हरेक जन दी मेरे मालिक मैं अर्क दो दस नहीं पता नहीं किन्ने जन्मां दे विचों भटकदा होया तुहाडे डर फिरत फिरत प्रभ आया परिया तौ शरण आए नानक की प्रभ बेनती अपनी भगती लाए मंग ते ए मंगनी सी गुरु कोल आके जोधड़ी अरदास ते गुरु के सिखा ए करनी सी पर तू मंग ओ बेचा जिदे नाल हिरदे दे अंदर दुनिया दा भय ते भौ हिरदे च होर भरपूर हो जाए। गुरु तेग बहादुर साहिब दाते ने कृपालता कीती भय नासन दुरमत हरण कह लगे ते जेड़ा संसार दे अंदर गुरु दा नाम है अकाल पुरख परमेश्वर दी बंदगी ए हिरदे चो भय डर दूर करके दुरमत नू नाश करके गुरमत दा प्रकाश हुंदा है क्योंकि जिस हिरदे दे अंदर दुरमत ते दुख दा भरपूर हो जाए ना। भाई साहब भाई गुरदास साहिब ने इस गल नू बड़ा प्यारा ढंग दिता है बड़ी जुगत नाल खुलिया है कह लगे पवन गवन जैसे गुडिया उडत रह पवन रहत गुडी उड ना सकत जिवें हवा होवे आकाश दे विच गुडी पतंग नू उडाउण वास्ते हवा दा पवन दा होना बड़ा जरूरी है जे हवा ही ना होई पवन ही ना होई ते भाई साहिब कह लगे गुडी जिहड़ी आकाश विच उड नहीं सकदी। जिस हिरदे दे अंदर विश्वास श्रद्धा प्रेम भाव गुरु प्रति ना होया मेरे मालिक कह लगे शरीरक तौर ते किन्ने भी कर्म कर ओ कर्म गुरु दे घर परमात्मा दे घर मन्ने ले जांगे तेरे हिरदे दे अंदर दुखद है तेरे हिरदे दे अंदर चलाकियां चतुरता है तेरे मन अंदर ठगी फरेबी इतिहास दा बहुत वड्डा भय ते भौ है साहब कह लगे तू दुनिया नू के है ते अंदरों बगला पर खा के हंस चाहुंदा है मन्ना हंस चाहुंदा है सतगुरु कह लगे गुरु ते सब किछ जानदा है जिस गुरु कोल बैठ के क्योंकि गुरु दा जे वरजै भूले सिख गुरु समझाए गुरु ते भुलिया नू मार्ग ते तोरदा है गुरु दा ते सुभा ए भुलिया होया नू इक रस्ता बका के उस मार्ग ते तोर दिंदा है पर भाई साहब कह लगे पवन गवन जैसे गुडिया उडत रह पवन रहत गुडी उड ना सकत है डोरी की मरोर जैसे लटुआ फिरत रह तहु भाउ मिटे गेर परे हुए थकत है कह लगे डोरी दे नाल लाटू नू ओ जेड़ा फेरिया जांदा है ओनू घुमाया जांदा है पर जिवें जिवें उस दे डोरी दी लो जेड़ी ओदा घुमाओ ओ घट हुंदा जांदा है ते हौली हौली सहज सहज डिगदा डिगदा ओ लाटू जेड़ा धरती ते डिग पैंदा है। जिस दिन हिरदे दे अंदर भगती प्रेम भावना श्रद्धा विश्वास होए ते हो सकदा है गुरु कृपा करे गुरु अपनी दया दे सदका ओ सिख नू अपने आशीर्वाद बख्शिश दे नाल दिन ब दिन ओनू संसार दे पदार्थां तो उपराम करवाउंदा करवाउंदा गुरसिखी दे मार्ग ते तोरदा है। ते तीसरी उदाहरण भाई साहिब ने दित्ती कह लगे कंचन अशुद्ध ज्यों कुठारी ठहरात नाही शुद्ध भय निचल शब कह शकत है सोना अशुद्ध होवे ना खोटा होवे
ਤੇ ਭਾਈ ਸਾਹਿਬ ਕਹਿਣ ਲੱਗੇ ਉਹ ਕੁਠਾਰੀ ਦੇ ਵਿੱਚ ਠਹਿਰਦਾ ਨਹੀਂ, ਉਹ ਅਸਥਿਰ ਨਹੀਂ ਹੁੰਦਾ, ਉਹ ਭਟਕਦਾ ਹੈ। ਤੇ ਜਿਸ ਵਕਤ ਤੋਂ ਸ਼ੁੱਧ ਐਨ ਖਰਾ ਬਣ ਜਾਏ ਤੇ ਭਾਈ ਸਾਹਿਬ ਕਹਿਣ ਲੱਗੇ ਕੁਠਾਰੀ ਚ ਜਦੋਂ ਸਥਿਰ ਹੋ ਜਾਏ ਉਦੋਂ ਸੁਨਿਆਰਾ ਵੀ ਉਹਨੂੰ ਢਾਲ ਕੇ ਉਹਦਾ ਗਹਿਣਾ ਬਣਾ ਲੈਂਦਾ, ਉਹਨੂੰ ਵੀ ਕੋਈ ਸੁੰਦਰ ਗਹਿਣੇ ਦੇ ਵਿੱਚ ਤਬਦੀਲ ਕਰ ਦਿੰਦਾ। ਅੰਤ ਵਿੱਚ ਤੱਤ ਕੱਢਿਆ ਦੁਰਮਤ ਦੁਬਦਾ ਭਰਮਤ ਚਤਰ ਕੁੰਟ ਗੁਰਮਤ ਏਕ ਟੇਕ ਮੋੜ ਨਾ ਵਕਤ ਹੈ। ਕਹਿਣ ਲੱਗੇ ਜਿਹੜੀ ਦੁਰਮਤ ਹੈ ਨਾ, ਜਿਹੜੀ ਦੁਬਦ ਹੈ, ਜਿਹੜਾ ਸੰਸਾਰ ਦੇ ਅੰਦਰ ਕਮਾਏ ਹੋਏ ਵਿਕਾਰ ਪਾਪ ਗੁਨਾਹ ਇਤਿਹਾਸ ਹੈ, ਇਹ ਸਭ ਕੁਝ ਤੈਨੂੰ ਦੁਬਦਾ ਭਰਮਤ ਦੇ ਵਿੱਚ ਭਰਮ ਦੇ ਵਿੱਚ ਭਟਕਣਾ ਵਿੱਚ ਲੈ ਜਾਏਗੀ। ਤੇ ਗੁਰੂ ਕੇ ਸਿੱਖਾ, ਜਦੋਂ ਤੇਰੇ ਕੋਲ ਗੁਰਮਤ ਹੋਏਗੀ, ਤੇਰੇ ਕੋਲ ਗੁਰੂ ਦਾ ਸ਼ਬਦ ਹੋਏਗਾ, ਫਿਰ ਮੇਰੇ ਮਾਲਕ ਕਹਿ ਲੱਗੇ ਕਿ ਇੱਕ ਥਾਂ ਸਥਿਰਤਾ ਪ੍ਰਾਪਤ ਹੋਏ। ਉਸ ਵਕਤ ਤੂੰ ਦੁਨੀਆਂ ਦੇ ਪਦਾਰਥਾਂ ਤੋਂ ਉਪਰਾਮ ਹੋ ਜਾਏਗਾ। ਜਿਸ ਗੁਰੂ ਕੋਲ ਬੈਠ ਕੇ ਗੁਰੂ ਦਾ ਸਿੱਖ ਜੋਦੜੀ ਅਰਦਾਸ ਬੇਨਤੀ ਕਰਦਾ ਹੈ, ਮੇਰੇ ਮਾਲਕ ਨੇ ਬਚਨ ਕਹਿ ਉਹ ਹੌਲੀ ਹੌਲੀ ਦਿਨ ਬਾ ਦਿਨ ਹਿਰਦਿਓਂ ਪ੍ਰਫੁੱਲਤ ਹੁੰਦਾ ਹੈ। ਤੇ ਜੇ ਗੁਰੂ ਦਾ ਸਿੱਖ ਗੁਰੂ ਨੂੰ ਤਿਆਗ ਕੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦਾ ਮਾਲਕ ਜਾਂ ਕਿਸੇ ਹੋਰ ਦਾ ਦਰ ਮੰਨ ਬੈਠੇ, ਤੇ ਧੰਨ ਗੁਰੂ ਰਾਮਦਾਸ ਦਾਤੇ ਜੀ ਗੌੜੀ ਦੀ ਵਾਰ ਜਦੋਂ ਉਚਾਰਨ ਕੀਤੀ ਨਾ, ਬੜੇ ਪਿਆਰੇ ਬਚਨ ਕਹਿ ਮੇਰੇ ਮਾਲਕ ਨੇ ਕਿਰਪਾ ਕੀਤੀ, ਕਹਿੰਦੇ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਦਾ ਨਫ਼ਰ ਕਿੱਥੋਂ ਰੱਜ ਖਾਏ। ਮੇਰੇ ਸਾਹਿਬ ਕਹਿੰਦੇ ਜਿਹਦਾ ਮਾਲਕ ਜਿਹਦਾ ਸਾਹਿਬ ਆਪ ਨੰਗਾ ਤੇ ਭੁੱਖਾ ਹੋਵੇ, ਜਿਹਦੇ ਕੋਲ ਆਪ ਪਦਾਰਥ ਨਾ ਹੋਣ, ਜਿਹੜਾ ਆਪ ਮੰਗ ਮੰਗ ਕੇ ਕਾਂਦਾ ਹੋਵੇ, ਉਹ ਆਪਣੇ ਚੇਲੇ ਨਫ਼ਰ ਨੂੰ ਕਿੱਥੋਂ ਰਜਾ ਸਕਦਾ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਦਾ ਨਫ਼ਰ ਕਿੱਥੋਂ ਰੱਜ ਖਾਵੇ। ਜੇ ਸਾਹਿਬ ਕਹਿ ਘਰ ਬਾਤ ਹੋਵੇ ਸੋ ਨਫ਼ਰੇ ਹੱਥ ਆਵੇ, ਅਣਹੁੰਦੀ ਕਿੱਥੋਂ ਪਾਏ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਆਪਣੇ ਸਾਹਿਬ ਦੇ ਘਰ ਵਸਤੂ ਹੋਵੇ, ਜੇ ਦਾਤੇ ਦੇ ਘਰ ਪਦਾਰਥ ਹੋਣ ਤੇ ਨਫ਼ਰ ਦੀ ਝੋਲੀ ਚ ਪਾਉਂਦਾ ਹੈ ਨਾ, ਚੇਲੇ ਦੀ ਝੋਲੀ ਚ ਪਾਉਂਦਾ, ਤੇ ਜੇ ਉਹ ਸਾਹਿਬ ਆਪ ਹੀ ਨੰਗਾ ਤੇ ਭੁੱਖਾ ਹੋਵੇ ਤੇ ਉਹਦੇ ਘਰ ਵਿੱਚ ਹੀ ਕੁਝ ਨਾ ਹੋਵੇ ਤੇ ਚੇਲੇ ਨੂੰ ਕੀ ਰਹੇਗਾ। ਜਿਸ ਗੁਰੂ ਕੋਲ ਗੁਰੂ ਕੇ ਸਿੱਖਾ ਤੂੰ ਆ ਕੇ ਬੈਠਦਾ ਹੈ, ਇਹ ਗੁਰੂ ਇੱਕ ਦੋ ਦਸ ਨਹੀਂ, ਸੰਸਾਰ ਦੇ ਸਾਰੇ ਪਦਾਰਥਾਂ ਨੂੰ ਇਸ ਗੁਰੂ ਨੇ ਆਪਣੇ ਆਪ ਦੇ ਵਿੱਚ ਸਮੋਹਿਆ ਹੋਇਆ, ਦੁਨੀਆਂ ਦੀਆਂ ਰਿੱਧੀਆਂ ਸਿੱਧੀਆਂ ਉਹ ਸਿੱਖ ਦੀ ਝੋਲੀ ਚ ਪਾ ਦਿੰਦਾ ਹੈ, ਜਿਸ ਸਿੱਖ ਦੇ ਹਿਰਦੇ ਦੇ ਅੰਦਰ ਅਕਾਲ ਪੁਰਖ ਪ੍ਰਤੀ ਭੈ ਤੇ ਭਾਵਨਾ ਪੈਦਾ ਹੋ ਜਾਏ। ਜਿਹੜਾ ਸਿੱਖ ਗੁਰੂ ਦੇ ਸ਼ਬਦ ਦੁਆਰਾ ਆਪਣਾ ਜੀਵਨ ਮਾਰਗ ਸ਼ੁਰੂ ਕਰ ਲੈ, ਜਿਸ ਹਿਰਦੇ ਦੇ ਅੰਦਰ ਪ੍ਰੇਮ ਭਾਵਨਾ ਪਿਆਰ ਉਪਜ ਪਏ, ਤੇ ਗੁਰੂ ਅਰਜਨ ਦੇਵ ਸਾਹਿਬ ਕਹਿ ਲੱਗੇ ਉਤੋਂ ਭੈ ਭਾਉ ਡਰ ਸਭ ਕੁਝ ਦੂਰ ਹੋ ਗਿਆ। ਮਨ ਤੇ ਭੈ ਭਾਉ ਦੂਰ ਪਰਾਇਓ, ਬੜਾ ਦੂਰ ਲੈ ਗਿਆ ਡਰ ਆਪਣੇ ਜੀਵਨ ਵਿੱਚੋਂ, ਕਿਉਂਕਿ ਡਰ ਤੇ ਤਾਂ ਹੀ ਹੋਏਗਾ ਨਾ ਜੇ ਹਿਰਦੇ ਦੇ ਅੰਦਰ ਗੁਰੂ ਦਾ ਸਿਮਰਨ ਨਹੀਂ, ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਨਹੀਂ। ਔਗਣ ਤੇ ਤਾਂ ਪੈਦਾ ਹੋਣਗੇ ਜੇ ਹਿਰਦੇ ਚ ਗੁਣ ਨਾ ਹੋਵੇ, ਤੇ ਜੇ ਗੁਰੂ ਦਾ ਸਿੱਖ ਬਾਣੀ ਪੜ੍ਹ ਪੜ੍ਹ ਕੇ ਹਿਰਦੇ ਦੀ ਮੈਲ ਮਨ ਦੀ ਮੈਲ ਨੂੰ ਧੋ ਦੇਵੇ, ਹਿਰਦੇ ਚ ਗੁਣ ਉਜਾਗਰ ਕਰ ਲੈ, ਤੇ ਸਾਧ ਸੰਗਤ ਫਿਰ ਔਗਣ ਉਸ ਹਿਰਦੇ ਚ ਪ੍ਰਫੁੱਲਤ ਨਹੀਂ ਹੋ ਸਕਦੇ, ਪਾਪ ਗੁਨਾਹ ਉਸ ਹਿਰਦੇ ਚ ਪ੍ਰਫੁੱਲਤ ਨਹੀਂ ਹੋ ਸਕਦੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਬੜੀ ਪਿਆਰੀ ਬਖਸ਼ਿਸ਼ ਕਿਰਪਾਲਤਾ ਕਰਦੇ ਆ ਸਾਨੂੰ ਇਸ ਸੰਸਾਰ ਦੇ ਅੰਦਰ ਮਾਰਗ ਤੇ ਤੁਰਦਿਆਂ ਸਮਝਾਇਆ। ਗੁਰੂ ਕਲਗੀ ਧਰ ਅੱਗੇ ਬੇਨਤੀ ਕੀਤੀ, ਬਚਨ ਕਹਿ ਲੱਗੇ ਵੀ ਹੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡਾ ਇਸ ਸੰਸਾਰ ਦੇ ਅੰਦਰ ਆਪਣੇ ਗੁਰਸਿੱਖ ਪ੍ਰਤੀ ਆਪਣੇ ਸਿੱਖ ਪ੍ਰਤੀ ਕੀ ਉਪਦੇਸ਼ ਕੀ ਹੁਕਮ ਹੈ, ਕਿਵੇਂ ਤੁਹਾਡਾ ਸਿੱਖ ਆਪਣਾ ਹਿਰਦਾ ਨਿਰਮਲ ਤੇ ਪਵਿੱਤਰ ਕਰ ਸਕਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾਲਤਾ ਕੀਤੀ, ਕਹਿ ਲੱਗੇ ਭਾਈ ਨੰਦ ਲਾਲ ਜੀਓ, ਮੇਰਾ ਸਿੱਖ ਕੇਵਲ ਆਪਣਾ ਹਿਰਦਾ ਹੀ ਪਵਿੱਤਰ ਨਹੀਂ ਕਰੇਗਾ, ਮੇਰਾ ਸਿੱਖ ਕੇਵਲ ਇਸ ਸੰਸਾਰ ਦੇ ਅੰਦਰ ਨਿਰਮਲ ਹੀ ਨਹੀਂ ਹੋਏਗਾ, ਜਿਹੜਾ ਸਿੱਖ ਇਸ ਬਚਨਾਂ ਤੇ ਪਹਿਰਾ ਦੇ ਕੇ ਆਪਣਾ ਆਪ ਕਲਗੀ ਧਰ ਨੂੰ ਸਮਰਪਿਤ ਕਰਕੇ ਤੁਰ ਪੈ, ਉਹ ਸਿੱਖ ਇਸ ਸੰਸਾਰ ਵਿੱਚ ਆਪ ਵੀ ਤਰੇਗਾ, ਹੋਰਾਂ ਨੂੰ ਕੁਟੰਬ ਨੂੰ ਇਹ ਸੰਸਾਰ ਚੋਂ ਭਾਵ ਸਾਗਰ ਤੋਂ ਪਾਰ ਉਤਾਰੇਗਾ। ਤੇ ਭਾਈ ਸਾਹਿਬ ਕਹਿ ਲੱਗੇ ਸਤਿਗੁਰੂ ਉਹਦੇ ਵਾਸਤੇ ਕਰਨਾ ਕੀ ਪਏਗਾ।
ਸਾਰੇ ਵਾਸਤੇ ਉਪਦੇਸ਼ ਹੁਕਮ ਕੀ ਆਪ ਜੀ ਜੁਗਤ ਕੀ ਵਰਤਦੇ ਹੋ ਤੇ ਭਾਈ ਸਾਹਿਬ ਨੇ ਬਚਨ ਕਹਿ ਕਹਿ ਲੱਗੇ ਗੁਰੂ ਕਲ ਕੀ ਤਰਦਾਤੇ ਨੇ ਕਿਰਪਾਲਤਾ ਕੀਤੀ ਗੁਰਸਿੱਖ ਰਹਿਤ ਸੁਣੋ ਮੇਰੇ ਮੀਤ ਉੱਚ ਪ੍ਰਭਾਤ ਕਰੋ ਹਿਤ ਚੀਤ ਵਾਹਿਗੁਰੂ ਪੁਨ ਮੰਤਰ ਜਾਪ ਕਰ ਇਸ਼ਨਾਨ ਪੜੇ ਜਪ ਜਾਪ ਦਰਸ਼ਨ ਕਰੇ ਮੇਰਾ ਪੁਨ ਆਏ ਅਦਬ ਸਿਉ ਬੈਠ ਗੁਰ ਹਿਤ ਚਿਤ ਲਾਏ ਤੀਨ ਪਹਿਰ ਜਬ ਬੀਤ ਜਾਣ ਕਥਾ ਸੁਣੇ ਗੁਰ ਹਿਤ ਚਿਤ ਲਾਣ ਸੰਧਿਆ ਸਮੇ ਸੁਣੇ ਰਹਿ ਰਾਸ ਕਥਾ ਕੀਰਤਨ ਸੁਣੇ ਹਰ ਜਾਸ ਇਨ ਮੈਂ ਨੇਮ ਹੋ ਏਕ ਕਰਾਏ ਸੋ ਸਿੱਖ ਅਮਰ ਪੁਰੀ ਮੈਂ ਜਾਏ ਮੇਰੇ ਮਨ ਕਹਿ ਲਗੇ ਗੁਰੂ ਕੇ ਸਿੱਖਾ ਆ ਇਨੀ ਕੁ ਰਹਿ ਲੈ ਆ ਇਸ ਸੰਸਾਰ ਭਾਵ ਸਾਗਰ ਤੋਂ ਪਾਰ ਹੋਣ ਦੀ ਇੱਕ ਜੁਗਤ ਹੈ ਜੇ ਇਸ ਜੁਗਤ ਨੂੰ ਹਿਰਦੇ ਚ ਵਸਾ ਲਵੇ ਤੇ ਤੂੰ ਅਮਰਪੁਰੀ ਪਰਮਾਤਮਾ ਦੇ ਘਰ ਪਰਿਵਾਰ ਹੋ ਜਾਏਗਾ ਤੇਰਾ ਜੀਵਿਆ ਇਹ ਸੰਸਾਰ ਦੇ ਅੰਦਰ ਗੁਰੂ ਸ਼ਾਬਾਸ਼ ਦਏਗਾ ਗੁਰੂ ਬਾਹ ਪੜ ਕੇ ਭਾਵ ਸਾਗਰ ਤੋਂ ਪਾਰ ਕਰੇਗਾ ਜੇ ਗੁਰੂ ਦੀ ਹਜ਼ੂਰੀ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਗੱਲ ਨੂੰ ਸੁਣ ਲਿਆ ਗੁਰੂ ਅਰਜਨ ਦੇਵ ਸਾਹਿਬ ਕਿਰਪਾਲਤਾ ਕਰਦੇ ਮਨ ਤੇ ਭੈ ਭਉ ਦੂਰ ਪਰਾਇਓ ਲਾਲ ਦਿਆਲ ਗੁਲਾਲ ਲਾਡਲੇ ਸਹਿਜ ਸਹਿਜ ਗੁਣ ਗਾਇਓ ਕਹਿ ਲਗੇ ਜਿਨ੍ਹਾਂ ਸਹਿਜ ਸਹਿਜ ਬੜੇ ਪ੍ਰੇਮ ਦੇ ਨਾਲ ਬੜੇ ਆਨੰਦ ਦੇ ਨਾਲ ਬੜਾ ਰਸ ਲੈ ਕੇ ਗੁਰਬਾਣੀ ਨੂੰ ਪੜ੍ਹਿਆ ਗੁਰਬਾਣੀ ਨੂੰ ਸੁਣਿਆ ਗੁਰਬਾਣੀ ਨੂੰ ਗਾਲਿਆ ਉਹਨਾਂ ਆਪਣੇ ਹਿਰਦੇ ਦੇ ਅੰਦਰ ਪ੍ਰੇਮ ਨੂੰ ਪਿਆਰ ਨੂੰ ਭਾਉ ਨੂੰ ਇੰਨਾ ਕੁ ਧਾਰਨ ਕਰ ਲਿਆ ਲਾਲ ਦਿਆਲ ਗੁਲਾਲ ਲਾਡਲੇ ਸਹਿਜ ਸਹਿਜ ਗੁਣ ਗਾਇਓ ਬੜੇ ਸਹਿਜ ਦੇ ਨਾਲ ਕਿਉਂਕਿ ਅਕਾਲ ਪੁਰਖ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਹੈ ਉਹ ਆਪ ਜੀ ਰੋਜ਼ਾਨਾ ਗੁਰੂ ਅਮਰਦਾਸ ਦਾਤੇ ਦੀ ਬਾਣੀ ਪੜ੍ਹਦੇ ਹੋ ਤੇ ਸਤਿਗੁਰੂ ਪਹਿਲੀ ਪੌੜੀ ਚ ਕਿਰਪਾਲਤਾ ਕਰਦੇ ਵੀ ਜਿਹੜੀ ਪਰਮਾਤਮਾ ਦੀ ਅਕਾਲ ਪੁਰਖ ਦੀ ਪ੍ਰਾਪਤੀ ਸਹਿਜ ਤੋਂ ਬਗੈਰ ਨਹੀਂ ਹੋ ਸਕਦੀ ਜਦੋਂ ਆਪ ਜੀ ਪੜ੍ਹਦੇ ਹੋ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਸਹਿਜ ਤੋਂ ਬਗੈਰ ਉਸ ਆਨੰਦ ਦੀ ਗੁਰੂ ਦੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਸਹਿਜ ਸਹਿਜ ਗੁਣ ਗਾਇਓ ਜਿਨ੍ਹਾਂ ਬੜੇ ਸਹਿਜ ਦੇ ਨਾਲ ਬੜੇ ਭਾਉ ਦੇ ਨਾਲ ਪ੍ਰੇਮ ਨਾਲ ਗੁਰੂ ਦੇ ਗੁਣਾਂ ਨੂੰ ਗਾਇਆ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿ ਲੱਗੇ ਉਹ ਲਾਲ ਦਿਆਲ ਗੁਲਾਲ ਲਾਡਲੇ ਜਿਹੜਾ ਪਰਮਾਤਮਾ ਦਿਆਲੂ ਕਿਰਪਾਲੂ ਹੈ ਜਿਹੜਾ ਹਰ ਵਕਤ ਆਪਣੇ ਸਿੱਖ ਨੂੰ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ ਸੇਵਕ ਕੋ ਗੁਰ ਸਦਾ ਦਿਆਲ ਜਿਹੜਾ ਸਦਾ ਦਿਆਲੂ ਬਣ ਕੇ ਰਹਿੰਦਾ ਹੈ ਜਿਹੜਾ ਹਰ ਵਕਤ ਸਿੱਖ ਦੀ ਝੋਲੀ ਭਰਪੂਰ ਕਰਦਾ ਹੈ ਮੇਰੇ ਮਾਲਕ ਕਹਿ ਲੱਗੇ ਉਹਦਾ ਸਹਿਜ ਸਹਿਜ ਗੁਣ ਗਾ ਗਾ ਕੇ ਹਿਰਦਾ ਪ੍ਰਸੰਨ ਖੇੜੇ ਤੇ ਵਿਗਾਸ ਵਿੱਚ ਆਉਂਦਾ ਹੈ ਉਹ ਉਸ ਨਿਰੰਕਾਰ ਦੇ ਗੁਣਾਂ ਨੂੰ ਹਿਰਦਿਓਂ ਗਾ ਗਾ ਕੇ ਤੇ ਇਸ ਭਾਵ ਸਾਗਰ ਅੰਦਰ ਔਰ ਇਹ ਸਹਿਜ ਜਿੱਥੇ ਗੁਰੂ ਅਮਰਦਾਸ ਦਾਤੇ ਨੇ ਪ੍ਰਾਪਤ ਕੀਤਾ ਹੈ ਉੱਥੇ ਦੁਨੀਆਂ ਦੇ ਲੋਕਾਂ ਨੂੰ ਉੱਚੀ ਆਵਾਜ਼ ਵਿੱਚ ਮੇਰੇ ਮਾਲਕ ਨੇ ਕਿਹਾ ਹੇ ਦੁਨੀਆਂ ਦੇ ਲੋਕੋ ਹੇ ਵੱਡਿਆਂ ਭਾਗਾਂ ਵਾਲਿਓ ਆਓ ਤੁਸੀਂ ਵੀ ਇਸ ਆਨੰਦ ਨੂੰ ਇਸ ਸਹਿਜ ਨੂੰ ਪ੍ਰਾਪਤ ਕਰੋ 40 ਪੌੜੀਆਂ ਦੇ ਵਿੱਚੋਂ ਮੇਰੇ ਮਾਲਕ ਨੇ ਕਿਰਪਾਲਤਾ ਕੀਤੀ ਇਸ ਆਨੰਦ ਦੀ ਪ੍ਰਾਪਤੀ ਇਸ ਸਹਿਜ ਦੀ ਪ੍ਰਾਪਤੀ ਕਿਵੇਂ ਹੋਣੀ ਹੈ ਕਿਵੇਂ ਗੁਰੂ ਇਸ ਸੰਸਾਰ ਦੇ ਅੰਦਰ ਆਪਣੀ ਕਿਰਪਾ ਮੈਂ ਰਹਿਮਤ ਬਖਸ਼ਿਸ਼ ਕਰਕੇ ਹਿਰਦੇ ਦੇ ਅੰਦਰ ਗੁਣਾਂ ਦਾ ਹਿਰਦੇ ਦੇ ਅੰਦਰ ਸਹਿਜ ਦਾ ਪ੍ਰਕਾਸ਼ ਕਰਦਾ ਹੈ ਅਗਲੇ ਬਚਨਾਂ ਵਿੱਚ ਕਿਰਪਾਲਤਾ ਕੀਤੀ ਗੁਰ ਬਚਨਾਤ ਕਮਾਤ ਕਿਰਪਾ ਤੇ ਬਹੁਰ ਨਾ ਕਤ ਹੂ ਧਾਇਓ ਕਹਿ ਲੱਗੇ ਜਿਨ੍ਹਾਂ ਗੁਰੂ ਦੀ ਕਿਰਪਾ ਦੁਆਰਾ ਗੁਰੂ ਦੀ ਬਖਸ਼ਿਸ਼ ਦੁਆਰਾ ਗੁਰੂ ਦੇ ਬਚਨਾਂ ਨੂੰ ਕਮਾ ਲਿਆ ਜਿਨ੍ਹਾਂ ਗੁਰੂ ਦੇ ਕਹੇ ਹੋਏ ਉਪਦੇਸ਼ ਗੁਰੂ ਦੇ ਹੁਕਮ ਨੂੰ ਹਿਰਦੇ ਚ ਧਾਰਨ ਕਰ ਲਿਆ ਉਹ ਬਹੁਰ ਨਾ ਕਤ ਹੂ ਧਾਇਓ ਜਿਹੜੀ ਉਹਨਾਂ ਦੀ ਭਟਕਣਾ ਹੈ ਉਹਨਾਂ ਦੀ ਇਹ ਸੰਸਾਰ ਦੇ ਅੰਦਰ ਭ੍ਰਮਣਤਾ ਹੈ ਉਹ ਖਤਮ ਹੋ ਜਾਂਦੀ ਹੌਲੀ ਹੌਲੀ ਹਿਰਦੇ ਚ ਸਹਿਜ ਪੈਦਾ ਹੋ ਜਾਂਦਾ ਹੈ ਭਗਤ ਰਾਮਾਨੰਦ ਜੀ ਦੇ ਜਦੋਂ ਪਾਵਨ ਗੁਰਬਾਣੀ ਅੰਦਰ ਸ਼ਬਦ ਪੜ੍ਹਦੇ ਹਨ ਉਹਨਾਂ ਬਚਨ ਬੜੇ ਪਿਆਰੇ ਉਚਾਰਨ ਕੀਤੇ ਕਹਿ ਲੱਗੇ ਏਕ ਦਿਵਸ ਮਨ ਭਈ ਉਮੰਗ ਘਸ ਚੋਆ ਚੰਦਨ ਬਹੁ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਨ
ਕਹਿ ਲੱਗੇ ਮੇਰੇ ਮਨ ਅੰਦਰ ਇੱਕ ਵਕਤ ਇਹ ਆਸ ਇਹ ਚਾਹ ਪੈਦਾ ਹੋਇਆ ਕਿ ਮੈਂ ਵੀ ਰੱਬ ਨੂੰ ਪਰਮਾਤਮਾ ਨੂੰ ਪ੍ਰਾਪਤ ਕਰਾਂ, ਮੈਂ ਵੀ ਉਸ ਅਕਾਲ ਪੁਰਖ ਨਿਰੰਕਾਰ ਦੇ ਦੀਦਾਰ ਕਰਾਂ। ਇੱਕ ਦਿਵਸ ਮਨ ਭਈ ਉਮੰਗ, ਉਮੰਗ ਚਾਹ ਪੈਦਾ ਹੋ ਗਿਆ, ਪਰ ਉਸ ਉਮੰਗ ਨੂੰ ਪੂਰਾ ਕਰਨ ਵਾਸਤੇ ਕਹਿ ਲੱਗੇ ਘਸ ਚੂਹਾ ਚੰਦਨ ਬਹੁਤ ਸੁਗੰਧ, ਬੜੀਆਂ ਸੁਗੰਧੀਆਂ, ਬੜੇ ਚੰਦਨ, ਬੜੇ ਅਤਰ ਇਤਿਆਦਿਕ ਸਭ ਕੁਝ ਲੈ ਕਰਕੇ ਉਹਨੂੰ ਪੂਜਣ ਵਾਸਤੇ ਤੁਰ ਪਿਆ। ਜਦੋਂ ਪੂਜਣ ਚਾਲੀ, ਬ੍ਰਹਮ ਖਾਏ ਸੋ ਬ੍ਰਹਮ ਬਤਾਏ, ਜਿਸ ਨਿਰੰਕਾਰ ਜਿਸ ਰੱਬ ਜਿਸ ਪਰਮਾਤਮਾ ਨੂੰ ਪੂਜਣ ਚੱਲਿਆ ਉਹ ਆਵਾਜ਼ ਮਾਰ ਕੇ ਦੱਸਦਾ ਉਹ ਅਕਾਲ ਪੁਰਖ ਨਿਰੰਕਾਰ ਤੇਰੇ ਹਿਰਦੇ ਤੇਰੇ ਅੰਦਰ ਵੱਸਦਾ। ਗੁਰੂ ਤੇਗ ਬਹਾਦਰ ਸਾਹਿਬ ਦਾਦੇ ਨੇ ਕਹਿ ਦਿੱਤਾ ਉਹ ਅਕਾਲ ਪੁਰਖ ਨਿਰੰਜਨ ਪਰਮਾਤਮਾ ਤੇ ਤੇਰੇ ਆਪਣੇ ਹਿਰਦੇ ਚ ਵੱਸਦਾ। ਬਾਬੇ ਫਰੀਦ ਸਾਹਿਬ ਨੇ ਕਹਿ ਦਿੱਤਾ ਫਰੀਦਾ ਜੰਗਲ ਜੰਗਲ ਕਿਆ ਭਵੈ, ਵਾਰ ਕੰਡਾ ਮੂੜੈ ਬਸੀ ਰੱਬ ਹਿਆਦੀ ਹੈ, ਬਾਹਰ ਕਿਆ ਢੂੰਡੈ। ਕਹਿਣ ਲੱਗੇ ਭਲਿਆ ਉਹ ਤੇ ਹਿਰਦੇ ਚ ਵੱਸਦਾ, ਉਹ ਤੇਰੇ ਨਾਲ ਹਰ ਵਕਤ ਹੈ, ਪਰ ਉਹ ਜਿਹੜੇ ਤੇਰੇ ਮਨ ਅੰਦਰ ਭਰਮਣ ਦਾ ਭਰਮ ਹਿਰਦੇ ਚ ਪੈਦਾ ਹੋ ਗਿਆ। ਭਗਤ ਰਵਿਦਾਸ ਸਾਹਿਬ ਨੇ ਕਿਰਪਾਲਤਾ ਕੀਤੀ, ਕਹਿਣ ਲੱਗੇ ਵੀ ਇਹ ਭਰਮ ਹੈ ਵੀ ਐਸਾ, ਜਿੰਨਾ ਜ਼ਿਆਦਾ ਇਸ ਭਰਮ ਨੂੰ ਤਰਜੀਹ ਦਿੱਤੀ ਜਾਏ, ਜਿੰਨਾ ਜ਼ਿਆਦਾ ਇਸ ਭਰਮ ਨੂੰ ਮੰਨਿਆ ਜਾਏ। ਮਾਧਵੇ ਕਿਆ ਕਹੀਏ, ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ। ਜਿੰਨਾ ਜ਼ਿਆਦਾ ਭਗਤ ਰਵਿਦਾਸ ਸਾਹਿਬ ਨੇ ਕਿਰਪਾ ਕੀਤੀ ਇਸ ਭਰਮ ਨੂੰ ਮੰਨਿਆ ਜਾਏ ਉਨਾ ਵੱਧਦਾ ਜਾਂਦਾ ਹੈ। ਉਹਨਾਂ ਦਿਨ ਬਾ ਦਿਨ ਇਹ ਭਰਮ ਹੋਰ ਅਗਾਂਹ ਦੀ ਅਗਾਂਹ ਹੋਰ ਅਗਾਂਹ ਦੀ ਅਗਾਂਹ ਉਸ਼ਾਰੇ ਮਾਰਦਾ ਇਹ ਖੜਦਾ ਨਹੀਂ। ਪਰ ਜਿਸ ਗੁਰੂ ਨੇ ਹਿਰਦੇ ਚੋਂ ਭਰਮ ਖਤਮ ਕਰਨਾ ਹੈ, ਜਿਸ ਗੁਰੂ ਨੇ ਹਿਰਦੇ ਦੇ ਵਿੱਚੋਂ ਭਰਮ ਹੈ ਬਿਲਕੁਲ ਮੁਕਾ ਦੇਣਾ, ਭਾਈ ਗੁਰਦਾਸ ਸਾਹਿਬ ਤੇ ਇੱਥੋਂ ਤੱਕ ਬਚਨ ਆਖਦੇ। ਕਹਿ ਲੱਗੇ ਗੁਰੂ ਤੇ ਸਮਝਣਾ ਹੀ ਉਸ ਨੂੰ ਚਾਹੀਦਾ ਜਿਹੜਾ ਜਿਉਂਦਿਆਂ ਜੀ ਮਾਇਆ ਦੇ ਵਿੱਚ ਉਦਾਸ ਰੱਖ ਸਕੇ। ਉਹਨਾਂ ਉਦਾਹਰਨਾਂ ਬੜੀਆਂ ਪਿਆਰੀਆਂ ਵਰਤੀਆਂ, ਕਹਿ ਲੱਗੇ ਆਪਣੋ ਸਵਨ ਸਭ ਕਹੁ ਹੈ ਸੁੰਦਰ ਲੱਗੈ, ਸਫਲ ਸੁੰਦਰਤਾ ਸੰਸਾਰ ਮੈਂ ਸਰਾਹੀ ਹੈ। ਕਹਿੰਦੇ ਆਪਣਾ ਪੁੱਤਰ ਤੇ ਸਭ ਨੂੰ ਪਿਆਰਾ ਲੱਗਦਾ, ਹਰੇਕ ਮਾਂ ਪਿਓ ਆਖਦਾ ਵੀ ਮੇਰਾ ਪੁੱਤਰ ਬੜਾ ਸੋਹਣਾ, ਬੜਾ ਦਾਨਾ, ਬੜਾ ਸਿਆਣਾ ਹੈ। ਪਰ ਭਾਈ ਸਾਹਿਬ ਨੇ ਕਿਰਪਾ ਕੀਤੀ ਸਫਲ ਸੁੰਦਰਤਾ ਸੰਸਾਰ ਮੈਂ ਸਰਾਹੀਐ। ਅਸਲ ਵਿੱਚ ਸੁੰਦਰਤਾ ਸਫਲਤਾ ਵਾਲੀ ਉਹ ਹੈ ਜਿਹਦੀ ਸਲੋਤਾ ਸੰਸਾਰ ਕਰੇ, ਜਿਹਨੂੰ ਸੰਸਾਰ ਕਹਿ ਕੇ ਫਲਾਣਾ ਪੁੱਤਰ ਫਲਾਣੇ ਦਾ ਪੁੱਤਰ ਬੜਾ ਦਾਨਾ, ਬੜਾ ਸਿਆਣਾ, ਬੜਾ ਸੂਝਵਾਨ ਹੈ। ਅਗਲੀ ਉਦਾਹਰਨ ਭਾਈ ਸਾਹਿਬ ਨੇ ਵਰਤੀ, ਕਹਿ ਲੱਗੇ ਵੀ ਜਿਹੜੇ ਇਸ ਜਗਤ ਸੰਸਾਰ ਦੇ ਅੰਦਰ ਕਰਮ ਕਰਦੇ ਹੋਣ ਧਰਮ ਦੇ ਨਾਂ ਤੇ, ਜਿਹੜੇ ਆਪੋ ਆਪਣੇ ਕਰਮਾਂ ਨੂੰ ਬੜਾ ਚਮਕਾਉਂਦੇ ਹੋਣ, ਸਾਰੇ ਆਖਦੇ ਹੋਣ ਵੀ ਮੈਂ ਕਰਮ ਬੜੇ ਚੰਗੇ ਕਰਦਾ, ਮੇਰੇ ਕਰਮ ਬੜੇ ਪਿਆਰੇ ਨੇ, ਆਪਣੇ ਕਰਮ ਕੁਲਾ ਧਰਮ ਕਰਤ ਸਭੈ ਉੱਤਮ ਕਰਮ ਲੋਕ ਵੇਦ ਅਵਗਾਹੀ ਹੈ। ਕਹਿ ਲੱਗੇ ਜਿਹੜੇ ਸਭ ਤੋਂ ਉੱਤਮ ਕਰਮ ਜਿਹਨੂੰ ਲੋਕ ਤੇ ਵੇਦ ਜੀ ਦੀ ਅਗਵਾਈ ਭਰਨ, ਉਹ ਕਰਮ ਸਭ ਤੋਂ ਚੰਗੇ ਤੇ ਸੁਚੱਜੇ। ਹੁਣ ਜਿਹਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਦਾਤਾ ਕਰਦੇ ਹੋਣ, ਜਿਹੜੇ ਕਰਮਾਂ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਨੂੰ ਸੰਸਾਰ ਨੂੰ ਸਮਝਾਉਂਦੇ ਹੋਣ, ਉਹ ਕਰਮ ਕਦੇ ਮਾੜੇ ਨਹੀਂ ਹੋ ਸਕਦੇ। ਉਹ ਕਰਮ ਇੰਨੇ ਸੁਰਸ਼ਨਾਤਾ ਵਾਲੇ, ਇੰਨੇ ਉਪਵਿੱਤਰਤਾ ਵਾਲੇ। ਫਿਰ ਭਾਈ ਸਾਹਿਬ ਨੇ ਅੰਤ ਚ ਕਿਰਪਾਲਤਾ ਕੀਤੀ, ਕਹਿ ਲੱਗੇ ਗੁਰਬਿਨ ਮੁਕਤ ਨਾ ਹੋਏ ਸਭ ਕਉ ਕਹੈ, ਮਾਇਆ ਮੈਂ ਉਦਾਸ ਰੱਖੈ ਸੋਈ ਗੁਰ ਚਾਹੀਦੈ। ਕਹਿ ਲੱਗੇ ਗੁਰੂ ਤੋਂ ਬਗੈਰ ਮੁਕਤੀ ਨਹੀਂ, ਸਾਰਾ ਸੰਸਾਰ ਆਖਦਾ ਹੈ, ਸਾਰਾ ਜਗਤ ਆਖਦਾ ਗੁਰੂ ਤੋਂ ਬਗੈਰ ਮੁਕਤੀ ਨਹੀਂ। ਪਰ ਗੁਰੂ ਅਸਲ ਵਿੱਚ ਉਹ ਜਿਹੜਾ ਮਾਇਆ ਦੇ ਵਿੱਚ ਉਦਾਸ ਰੱਖ ਸਕੇ, ਜਿਹੜਾ ਜਿਉਂਦਿਆਂ ਜੀ ਮੁਕਤੀ ਦੇ ਮਾਰਗ ਗੁਰੂ ਗ੍ਰੰਥ ਸਾਹਿਬ ਦਾਤੇ ਦੀ ਬਾਣੀ ਆਖਦੀ ਹੈ, ਆਪ ਮੁਕਤ ਮੁਕਤ ਕਰੈ ਸੰਸਾਰ, ਗੁਰੂ ਆਪ ਮੁਕਤ ਹੈ, ਗੁਰੂ ਆਪ ਨਿਰਮਲ। ਔਰ ਜਿਹੜੇ ਇਸ ਬਾਣੀ ਨੂੰ ਜਪਣ ਪੜਨ ਸੁਣਨ ਵਾਲੇ ਮੇਰੇ ਮਾਲਕ ਨੇ ਕਹਿ ਉਹਨਾਂ ਨੂੰ ਵੀ ਇਹ ਗੁਰੂ ਭਰਮ ਖਤਮ ਕਰਕੇ ਮੁਕਤ ਕਰ ਦਿੰਦਾ ਹੈ। ਉਸ ਹਿਰਦੇ ਦੇ ਅੰਦਰੋਂ ਵੀ ਭਰਮ ਨੂੰ ਮਿਟਾ ਕਰਕੇ ਗੁਰੂ ਸੰਸਾਰ ਦੇ ਅੰਦਰ ਮੁਕਤੀ ਦੇ ਮਾਰਗ ਤੇ ਤੁਰ ਦਿੰਦਾ ਹੈ। ਕਿਧਰੇ ਸਿੱਖ ਦੇ ਕੋਲੋਂ ਭੁੱਲ ਵੀ ਹੋ ਜਾਏ, ਮਾਇਆ ਮੈਂ ਉਦਾਸ ਰੱਖੈ ਸੋਈ ਗੁਰ ਚਾਹੀਏ, ਜਿਹੜਾ ਮਾਇਆ ਚ ਉਦਾਸ ਰੱਖਦਾ ਹੋਵੇ ਆਪਣੇ ਸਿੱਖ ਨੂੰ ਸਵਾਸ ਸਵਾਸ ਪ੍ਰਤਪਾਲਦਾ ਹੋਵੇ,
ਮੇਰੇ ਮਾਲਕ ਨੇ ਕਿਹਾ ਐਸੇ ਗੁਰੂ ਦੇ ਨਾਲ ਕਿਧਰੇ ਮਿਲਾਪ ਹੋ ਜਾਏ, ਮੇਲ ਹੋ ਜਾਏ ਤੇ ਦੁਨੀਆਂ ਦਾ ਸਾਰਾ ਡਰ ਸਾਰਾ ਭਰਮ ਉਸ ਹਿਰਦੇ ਚੋਂ ਖਤਮ ਹੋ ਜਾਂਦਾ। ਬੜੀ ਪਿਆਰੀ ਇੱਕ ਗਾਥਾ ਘਟਨਾ ਆਉਂਦੀ, ਆਪਨੇ ਸੁਣੀ ਹੋਵੇ। ਜਦੋਂ ਭਾਈ ਜੋਗਾ ਸਿੰਘ ਗੜ ਸ਼ੰਕਰ ਦੀ ਧਰਤੀ ਤੋਂ ਜਦੋਂ ਗੁਰੂ ਘਰ ਕੀ ਧਰ ਪਾਤਸ਼ਾਹ ਭਾਈ ਜੋਗਾ ਸਿੰਘ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਬੁਲਾਉਂਦੇ ਨੇ ਨਾ, ਤੇ ਗੜ ਸ਼ੰਕਰ ਤੋਂ ਜਦੋਂ ਨਵਾਂ ਸ਼ਹਿਰ ਦੇ ਹੁੰਦੇ ਹੋਏ ਅਨੰਦਪੁਰ ਸਾਹਿਬ ਆਉਂਦਾ ਹੈ ਤੇ ਨਵੇਂ ਸ਼ਹਿਰ ਦੇ ਕੋਲ ਕਹਿੰਦੇ ਰਾਤ ਦਾ ਸਮਾਂ ਹੈ, ਕੰਨਾਂ ਦੇ ਵਿੱਚ ਕੁਝ ਘੁੰਗਰੂ ਸ਼ੰਕਰ ਦੀ ਆਵਾਜ਼ ਪੈਂਦੀ ਤੇ ਮਨ ਅੰਦਰ ਥੋੜਾ ਜਿਹਾ ਪਾਪ ਉਛਾਲਾ ਮਾਰਦਾ ਹੈ। ਮਨ ਅੰਦਰ ਇਹ ਪ੍ਰਤੀਤ ਪੈਦਾ ਹੋ ਗਈ, ਮਨ ਅੰਦਰ ਇਹ ਸੁਰਨਾ ਪੈਦਾ ਹੋ ਗਿਆ ਵੀ ਕੱਲ ਸ਼ਾਮ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦੀਦਾਰ ਦਰਸ਼ਨ ਕਰ ਲਵਾਂਗੇ। ਪੈਂਡਾ ਬੜਾ ਲੰਬੇਰਾ ਹੈ, ਰਸਤਾ ਬਹੁਤ ਲੰਬੇਰਾ, ਜੇ ਹੋ ਸਕੇ ਇੱਥੇ ਆ ਕਰਕੇ ਕੁਝ ਘੜੀਆਂ ਨਾਲੇ ਤੇ ਨਾਚ ਪੇਚ ਦੇਖਿਆ ਜਾਏ ਤੇ ਕੁਝ ਘੜੀਆਂ ਆਰਾਮ ਕਰ ਲਿਆ ਜਾਏ। ਕਹਿ ਲੱਗੇ ਇਸ ਫੁਰਨੇ ਨੂੰ ਮਨ ਅੰਦਰ ਧਾਰਨ ਕਰਕੇ ਨਾ ਉਸ ਕੋਠੇ ਵੱਲ ਆਪਣਾ ਕਦਮ ਵਧਾਉਂਦਾ ਹੈ। ਇਤਿਹਾਸ ਵਿੱਚ ਬੜੀ ਰੋਸ਼ਕਤਾ ਭਰੀ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਦੇ ਕਹਿ ਲੱਗੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਦਾ ਸਿੱਖ ਭਾਈ ਜੋਗਾ ਸਿੰਘ ਹੈ ਉਸ ਪਾਸੇ ਵਧੌਤਾ ਕਰਦਾ ਹੈ, ਉਸ ਪਾਸੇ ਤੁਰਦਾ ਹੈ ਤੇ ਬੜਾ ਉੱਚਾ ਲੰਬਾ ਤਾਕਤਵਰ ਇੱਕ ਚੋਬਦਾਰ ਹੱਥ ਵਿੱਚ ਵਰਸ਼ਾ ਲੈ ਕਰਕੇ ਉਸ ਗੇਟ ਦੇ ਦਰਵਾਜ਼ੇ ਦੇ ਬਾਹਰ ਖੜਾ ਹੋਇਆ। ਭਾਈ ਜੋਗਾ ਸਿੰਘ ਕਹਿ ਲੱਗੇ ਮੈਂ ਅੰਦਰ ਜਾਣਾ ਚਾਹੁੰਦਾ ਹੈ, ਮੈਂ ਨਾਲ ਵੇਖਣਾ ਹੈ। ਉਹ ਚੋਬਦਾਰ ਆਖਦਾ ਤੈਨੂੰ ਅੰਦਰ ਨਹੀਂ ਜਾਣ ਦਿੱਤਾ ਜਾਏਗਾ, ਤੂੰ ਅੰਦਰ ਨਹੀਂ ਜਾ ਸਕਦਾ। ਉਹ ਕਹਿ ਲੱਗਾ ਕਿਉਂ? ਕਹਿੰਦਾ ਅੰਦਰ ਜਾਣਾ ਮਨਾਈ, ਤੈਨੂੰ ਅੰਦਰ ਨਹੀਂ ਜਾਣ ਦਿੱਤਾ ਜਾਏਗਾ। ਮਨ ਅੰਦਰ ਸੋਚਦਾ ਕਿ ਚੱਲ ਕੁਝ ਘੜੀਆਂ ਬਾਅਦ ਕੁਝ ਸਮੇਂ ਬਾਅਦ ਇਹ ਆਪਣੇ ਘਰ ਨੂੰ ਤੁਰ ਜਾਏਗਾ, ਘੰਟੇ ਦੋ ਘੰਟਿਆਂ ਬਾਅਦ ਮੈਂ ਆ ਕੇ ਇਸ ਕੋਠੇ 'ਚ ਪ੍ਰਵੇਸ਼ ਕਰ ਲਵਾਂ। ਜਦੋਂ ਘੰਟਾ ਦੋ ਘੰਟੇ ਬਾਅਦ ਆਉਂਦਾ ਹੈ ਦੇਖਦਾ ਉੱਥੇ ਫਿਰ ਉਹ ਖੜਾ, ਫਿਰ ਆਉਂਦਾ ਹੈ ਫਿਰ ਦੇਖਦਾ ਹੈ, ਦੋ ਤਿੰਨ ਚੱਕਰ ਗੇੜੇ ਮਾਰ ਕੇ ਅੰਤ ਥੱਕ ਹਾਰ ਕੇ ਕਹਿੰਦਾ ਚੱਲ ਮਨਾ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਚੱਲਦੇ ਨੇ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਦੇ ਸਾਹਮਣੇ ਪਹੁੰਚਦਾ ਹੈ, ਜਦੋਂ ਸਤਿਗੁਰੂ ਕਲਗੀਧਰ ਮਹਾਰਾਜ ਨੂੰ ਨਮਸਕਾਰ ਕੀਤੀ ਮੱਥਾ ਟੇਕਿਆ ਤੇ ਜਦੋਂ ਸਤਿਗੁਰਾਂ ਦਾ ਚਿਹਰਾ ਵੇਖਿਆ ਤੇ ਇਉਂ ਲੱਗਾ ਜਿਵੇਂ ਸਤਿਗੁਰੂ ਨੇ ਰਾਤ ਆਰਾਮ ਨਾ ਕੀਤਾ ਹੋਵੇ, ਅੱਖਾਂ ਦੇ ਵਿੱਚ ਨੀਂਦ ਝਲਕਾਰਾ ਦੇ ਰਹੀ ਹੋਵੇ। ਇਉਂ ਲੱਗਦਾ ਸੀ ਜਿਵੇਂ ਕਲਗੀਧਰ ਦਾ ਤਾਂ ਰਾਤ ਆਰਾਮ ਨਾ ਕੀਤਾ ਹੋਵੇ, ਉਹ ਸੁੱਤੇ ਨਾ ਹੋਰ ਕੁਛ ਰਿਹਾ। ਕਹਿ ਲੱਗੇ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਇਉਂ ਲੱਗਦਾ ਕਿ ਤੁਸੀਂ ਰਾਤ ਸੁੱਤੇ ਨਹੀਂ ਆਰਾਮ ਨਹੀਂ ਕੀਤਾ। ਗੁਰੂ ਕਲਗੀਧਰ ਸਾਹਿਬ ਕਹਿ ਲੱਗੇ ਭਾਈ ਜੋਗਿਆ ਤੂੰ ਮੇਰੇ ਤੋਂ ਚੱਕੀ ਵਿਸਵਾ ਲੈਂਦਾ, ਭਾਈ ਜੋਗਿਆ ਤੂੰ ਮੇਰੇ ਤੋਂ ਹੋਰ ਕਰਮ ਕਰਵਾ ਲੈਂਦਾ, ਸਾਰੀ ਰਾਤ ਹੱਥ ਵਿੱਚ ਵਰਸ਼ਾ ਫੜਾ ਕੇ ਇੱਕ ਵੇਸ਼ਵਾ ਦੇ ਦਰ ਤੇ ਖੜਾ ਕਰੀ ਰੱਖਿਆ, ਭਾਈ ਜੋਗਿਆ ਤੂੰ ਕੁਝ ਹੋਰ ਕਰਾ ਲੈਂਦਾ। ਤੇ ਭਾਈ ਜੋਗਿਆ ਜਿਹੜਾ ਤੈਨੂੰ ਮੈਂ ਜਤ ਸਤ ਜੋ ਉਪਦੇਸ਼ ਜਿਹੜਾ ਹੁਕਮ ਹੈ ਭਰਮ ਦਾ ਤੇਰੇ ਹਿਰਦੇ ਤੋਂ ਦੁਰਮਤ ਦਾ ਨਾਸ਼ ਕੀਤਾ ਹੈ, ਅੱਜ ਉਹ ਭਰਮ ਉਹ ਦੁਰਮਤ ਉਹ ਦੁਬਦਾ ਉਹ ਤੇਰੇ ਹਿਰਦੇ ਦੇ ਅੰਦਰੋਂ ਜਿਹੜੀ ਸਥਿਰਤਾ ਜਿਹੜਾ ਨਾਮ ਦਿੱਤਾ ਸੀ ਉਹਨੂੰ ਕਰ ਲਿਆ। ਜਿਸ ਗੁਰੂ ਦੇ ਕੋਲ ਬੈਠ ਕਰਕੇ ਅਸੀਂ ਸਾਰੇ ਗੁਰੂ ਉਪਦੇਸ਼ ਨੂੰ ਸੁਣਦੇ ਹੋਈਏ, ਗੁਰੂ ਕੇ ਸਿੱਖੋ, ਜਿਸ ਗੁਰੂ ਨੇ ਉਪਦੇਸ਼ ਝੋਲੀ ਚ ਪਾ ਕਰਕੇ ਨਵਾਜਿਆ ਹੋਵੇ ਤੇ ਜਿਹਨਾਂ ਉਸ ਬਚਨਾ ਉਸ ਬਚਨਾ ਨੂੰ ਗੁਰੂ ਦੀ ਕਿਰਪਾ ਦੁਆਰਾ ਮਨ ਬਚ ਕ੍ਰਮ ਪ੍ਰਭ ਏਕ ਧਿਆਏ ਜਿਹਨਾਂ ਨੇ ਗੁਰੂ ਦੇ ਬਚਨ ਗੁਰੂ ਦੇ ਆਪਣੇ ਕਰਮਾਂ ਦੇ ਅਨੁਸਾਰ ਮਨ ਕਰਕੇ ਬਚਨਾ ਕਰਕੇ ਗੁਰੂ ਦੇ ਨਾਮ ਸ਼ਬਦ ਨੂੰ ਜਪਿਆ ਹੋਵੇ। ਸਾਹਿਬ ਕਹਿ ਲੱਗੇ ਉਹ ਬਹੁਰ ਨਾ ਕਤੂ ਧਾਇਓ, ਉਹਦੀ ਜਿਹੜੀ ਭਰਮਨ ਹੈ ਉਹਦਾ ਜਿਹੜਾ ਧਾਵਾਪਨ ਉਹ ਖਤਮ ਹੋ ਜਾਂਦਾ ਹੈ। ਇਕਾਂਤ ਵਸ ਹੋ ਕਰਕੇ ਇੱਕ ਥਾਂ ਤੇ ਟਿਕ ਜਾਂਦਾ ਹੈ। ਰਹਿਤ ਉਪਾਦ ਸਮਾਦ ਸੁਖ ਆਸਨ ਭਗਤ ਬਚਲ ਗ੍ਰਹਿ ਪਾਇਓ। ਫਿਰ ਕਹਿਣ ਲੱਗੇ ਉਹਦੇ ਹਿਰਦੇ ਦੇ ਅੰਦਰ ਦੇ ਜਿੰਨੇ ਵੀ ਵਿਕਾਰ ਨੇ, ਉਪਾਦ ਤੋਂ ਭਾਵ ਵਿਕਾਰ, ਜਿੰਨੇ ਵਿਕਾਰ ਉਸ ਹਿਰਦੇ ਦੇ ਅੰਦਰ ਪੈਦਾ ਹੋ ਰਹੇ, ਜਿਹੜਾ ਦੁਨੀਆਂ ਦਾ ਰਸ ਦੁਨੀਆਂ ਦੇ ਪਦਾਰਥ ਉਸ ਹਿਰਦੇ ਦੇ ਅੰਦਰ ਉਛਾਲਾ ਮਾਰਦੇ, ਰਹਿਤ ਉਪਾਦ ਸਮਾਦ ਸੁਖ ਆਸਨ ਭਗਤ ਬਚਨ ਗ੍ਰਹਿ ਪਾਇਓ।
जिन्हें भगती अपने हिरदे के अंदर ग्रे तो भाव कार हिरदे रूपी घर जिन्हें पैदा कर लिया। सतगुरा ने बचन कह ओदा जिहड़ी भरमना है ओदा जिहड़ी भटकना वो खत्म हो जाती है। एक तारिका धोके हिरदे जो विकार खत्म करके गुणा का धार नहीं बन जाता है। जे गुण ही हिरदे च ना वैसे ते सतगुरा की बाणी ने कृपालता की। मेरे मालिक ने कहा हरेक मनुख दुनिया के अंदर अवगुण ते पाप गुणा कमाउण ते बहुरा जोर लाई बैठा है। जिहड़े पासो लोग अवगुणा की बन्ने गंठड़ी गुण ना विहंजै कोई हरेक बंदा वध तो वध अवगुण हरेक गुणा पाप अपराध कमाउण दा जतन करदा है। हरेक पासो जिधरो पाप जिस पासो गुणा मिले उसे पासो अवगुणा नूं वध तो वध इकट्ठा करदा है। मेरे मालिक ने कहा भलिया गुण इकट्ठे कर है ते हिरदे अंदर एक भी गुण नहीं। भाई साहब ने कृपालता की हों अपराधी गुनाहगार हों बेमुख मंदा चोर जा जवार हों घर घर जो हंदा कह लगे भलिया तू ते हर वक्त पराया घर हर वक्त गुनाह हरेक वक्त अपराध ते अवगुण इकट्ठे करदा जिस पासे हो कोई भी मनुख मिलता हो ना हरेक की उस्तत हरेक की निंदा अपने तो वड्डा प्राप्ति होंदी होवे फलाने बंदे की उस्तत फलाने बंदे की सिखो सलाह करके मेनू आ प्राप्त होवेगा ओदिया उस्तता दे कोल बन दिंदा है। ते जेड़ा आप नू माड़ा लगदा होवे होवे भावे चंगा ओदिया बुराइयां ओदा इन्ना लोका सामने भंडी करदा है फलाना इस तरह दा ओ बंदा इस तरह दा सतगुरु कह लगे भलिया सारी आरबला यही करदा रहा सारा समा 80 साल 60 साल लुगा दिते बतीत कर दिते प्राप्त की कीता है। हरेक पासो लोक अवगुणा की बन्ने गंठड़ी हरेक पासो अवगुण। बड़ा प्यारा एक कवि ने दृष्टांत दिता है उन्हें वचन बड़े प्यारे लिखे थे। एक बार ना कोई मनुख किसी मार्ग किसी रस्ते ते तुरिया जा रहे है तुरे जाते ही नजर जिहड़ी निगाह एक बगीचे बाग ते पई ओहदे अंदर प्रवेश करदा है। जो प्रवेश किया जा करके वेखदा बड़े सोने गुलाब बड़ा सोहना बगीचा सजाया होया एक गुलाब दे सामने जा करके उन्हू संबोधन करदा है। कह लगा है गुलाब किन्ना सोहना तेरा रंग है किन्नी सुंदर तेरी सुगंधी है सारा जगत है सारी दुनिया तेनू पसंद करदी हरेक कोई लंघदा टपदा तेरी सुंदरता तेरी सुगंधी की सलौता करदा है पर किधरे तेनू आ कंडे ना ना होंदे ते तू किन्ना चंगा किन्ना सोहना होंदा। ਇਹ ਗੱਲ ਕਹਿ ਕੇ ਥੋੜਾ ਹੋਰ ਅਗਾਂਹ ਜਾਂਦਾ ਹੈ। ਇੱਕ ਕੋਇਲ ਵੱਲ ਵੇਖ ਕੇ ਕੋਇਲ ਨੂੰ ਕਹਿ ਲੱਗਾ ਹੈ ਕੋਇਲ ਕਿੰਨੀ ਪਿਆਰੀ ਤੇਰੀ ਆਵਾਜ਼ ਹੈ ਕਿੰਨੀ ਮਧੁਰ ਤੇਰੀ ਆਵਾਜ਼ ਹੈ ਜਦੋਂ ਵੀ ਕੂਕਦੀ ਜਦੋਂ ਅਲਾਪ ਕਰਦੀ ਹੈ ਸਾਰਾ ਜਗਤ ਤੇਰੀ ਇਸ ਆਵਾਜ਼ ਇਸ ਅਲਾਪ ਤੋਂ ਖੁਸ਼ ਹੁੰਦਾ ਹੈ ਪਰ ਕਿਤੇ ਕਾਲੀ ਨਾ ਹੁੰਦੀ ਤੇ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੁੰਦੀ। ਹੋਰ ਅਗਾਂਹ ਜਾਂਦਾ ਹੈ ਸਮੁੰਦਰ ਵੱਲ ਵੇਖ ਕੇ ਕਹਿ ਲੱਗਾ ਐ ਸਮੁੰਦਰ ਕਿੰਨਾ ਵਿਸ਼ਾਲ ਪਾਣੀ ਦਾ ਭੰਡਾਰ ਹੈ ਤੇਰੇ ਅੰਦਰ ਕਿੰਨਾ ਪਾਣੀ ਦਾ ਸੋਮਾ ਆਪਣੇ ਹਿੱਕ ਤੇ ਤਲ ਤੇ ਹੋਰ ਬਹੁਤ ਰਤਨ ਅਜ਼ਮਾਇਸ਼ ਕਰੀ ਬੈਠਾ ਕਿਧਰੇ ਖਾਰਾ ਨਾ ਹੁੰਦਾ ਤੇ ਕਿੰਨਾ ਸੋਹਣਾ ਕਿੰਨਾ ਚੰਗਾ ਹੁੰਦਾ। ਹੁਣ ਉਹ ਕਵੀ ਤਤ ਕਰਦਾ ਲਿਖਦਾ ਕਹਿੰਦੇ ਉਸ ਗੁਲਾਬ ਚੋ ਕੋਇਲ ਚੋ ਤੇ ਸਮੁੰਦਰ ਚੋ ਆਵਾਜ਼ ਆਈ ਕਹਿ ਲੱਗੇ ਹੇ ਬੰਦਿਆ ਕਿਧਰੇ ਤੇਰੇ ਅੰਦਰ ਦੂਜਿਆਂ ਦੇ ਅਵਗੁਣ ਵੇਖਣ ਦੀ ਆਦਤ ਨਾ ਹੁੰਦੀ ਤੂੰ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੁੰਦਾ। ਜੇ ਤੇਰੇ ਅੰਦਰ ਦੂਜੇ ਲੋਕਾਂ ਦੇ ਪਾਪ ਉਹਨਾਂ ਦੇ ਵਿਕਾਰ ਉਹਨਾਂ ਦੇ ਗੁਨਾਹ ਖੋਲਣ ਦੀ ਆਦਤ ਨਾ ਹੁੰਦੀ ਤੇਰਾ ਜੀਵਨ ਕਿੰਨਾ ਸੋਹਣਾ ਉੱਚਾ ਸੁਚੱਜਾ ਬਣ ਜਾਂਦਾ ਹੈ। ਫਿਰ ਜੀਵਨ ਦੇ ਅੰਦਰ ਵਾਰ ਵਾਰ ਨੇਮ ਵਾਰ ਵਾਰ ਗੁਰੂ ਕੇ ਸਿੱਖਾਂ ਦੇ ਦੀਦਾਰ ਲੋਚਦਾ ਹੈ ਪਰ ਹੈ ਤੇ ਹਰੇਕ ਪਾਸੇ ਅਵਗਣ ਹਰੇਕ ਪਾਸੇ ਤੂੰ ਭਰਮ ਦੇ ਵਿੱਚ ਧਾਇਆ ਦੌੜਦਾ ਭੱਜਦਾ ਹੈ
ਕਿ ਪ੍ਰਾਪਤੀ ਕੁਝ ਵੀ ਨਹੀਂ ਹੁੰਦੀ। ਦੌੜ ਬੜੀ ਲਾਉਂਦਾ ਹੈ। ਭਾਈ ਸਾਹਿਬ ਨੇ ਬਚਨ ਕਹਿ ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚੱਲਿਓ, ਨੈਣ ਉਗਰਤ ਵਈ ਠਾਓ ਹਿੱਛ ਕਾਨੂੰ। ਦੌੜਿਆ ਬੜਾ, ਭੱਜਾ ਬੜਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੋਲੂ ਦੇ ਦੁਆਲੇ, ਖੂਹ ਦੇ ਦੁਆਲੇ ਉਹਨੂੰ ਗੇੜਿਆ ਜਾਂਦਾ ਹੈ। ਤੇ ਜੇ ਭਾਈ ਸਾਹਿਬ ਕਹਿੰਦੇ ਉਹ ਬਰਦ ਇਹ ਸੋਚ ਰੱਖਦਾ ਹੋਵੇ ਕਿ ਸਵੇਰ ਦਾ ਤੁਰਿਆ ਸ਼ਾਮਾਂ ਪੈ ਗਈਆਂ, ਮੈਂ ਤੇ ਆਜ਼ਾਦ ਹੋ ਗਿਆ ਹੋਵਾਂ, ਮੈਂ ਤੇ ਆਪਣੇ ਮਾਲਕ ਦੀ ਕੈਦ ਤੋਂ ਛੁੱਟ ਗਿਆ ਹੋਵਾਂਗਾ, ਬੜਾ ਲੰਬੇਰਾ ਪੈਂਡਾ ਤੈਅ ਕਰ ਗਿਆ ਹੈ। ਪਰ ਜਦੋਂ ਭਾਈ ਸਾਹਿਬ ਕਹਿੰਦੇ ਅੱਖਾਂ ਤੋਂ ਪੱਟੀ ਉਤਾਰੀ ਜਾਂਦੀ, ਖੋਪਰ ਜਿਹਾ ਲਾਇਆ ਜਾਂਦਾ ਹੈ, ਤੇ ਵੇਖਦਾ ਜਿੱਥੋਂ ਚੱਲਿਆ ਸਾ ਉੱਥੇ ਦਾ ਉੱਥੇ ਹੀ ਕਰਾ। ਅਗਲੀ ਉਦਾਹਰਣ ਦਿੱਤੀ, ਜੈਸੇ ਜੇਵਰੀ ਬਟਤ ਆਦਰੋ ਅਚਿੰਤ ਚਿੰਤ ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਕਹਿੰਦੇ ਜਿਵੇਂ ਇੱਕ ਅੰਨਾ ਮਨੁੱਖ ਜੇਵਰੀ ਰੱਸੀ ਵੱਟਦਾ ਹੋਵੇ ਨਾ ਸਣ ਦੀ, ਤੇ ਕੋਲ ਖੜਾ ਬੱਚਾ ਉਹਨੂੰ ਚਿੱਥੀ ਜਾਏ, ਅੰਨਾ ਵੱਟੀ ਜਾਏ, ਉਹ ਚਿੱਥੀ ਜਾਏ, ਉਹ ਸੋਚੇ ਵੀ ਸਵੇਰ ਦਾ ਲੱਗਾ 6-7-8 ਘੰਟੇ ਹੋ ਗਏ ਰੱਸੀ ਵੱਟਦੇ ਆ, ਹੁਣ ਤੇ ਬੜੀ ਰੱਸੀ ਵੱਟ ਦਿੱਤੀ ਹੋਏ, ਬੜਾ ਵੱਡਾ ਬੰਡਲ ਤਿਆਰ ਕਰ ਦਿੱਤਾ ਹੋਵੇਗਾ। ਪਰ ਜਦੋਂ ਹੱਥ ਲਾ ਕੇ ਟੋਹ ਕੇ ਵੇਖਦਾ ਹੈ ਤੇ ਰੱਸੇ ਦੇ ਬੱਚੇ ਦੇ ਰੱਸੀ ਚਿੱਤ ਚਿੱਤ ਕੇ ਸਾਰੀ ਗਾਲ ਦਿੱਤੀ, ਖਰਾਬ ਕਰ ਦਿੱਤੀ, ਪ੍ਰਾਪਤੀ ਉਹਨੂੰ ਵੀ ਕੁਝ ਨਾ ਹੋਈ। ਫਿਰ ਤੀਜੀ ਉਦਾਹਰਣ ਦਿੱਤੀ, ਕਹਿ ਲੱਗੇ ਜੈਸੇ ਬ੍ਰਿਗ ਤ੍ਰਿਸ਼ਨਾ ਲੋ ਧਾਵਤ ਬ੍ਰਿਗ ਤ੍ਰਿਖਾਵੰਤ ਆਵਤ ਦਾ ਸ਼ਾਤ ਭ੍ਰਮ ਭ੍ਰਮਤ ਹੈਰਾਨੋ ਹੈ। ਕਹਿੰਦੇ ਜਿਵੇਂ ਬ੍ਰਿਗ ਮਾਰੂ ਥਲ ਦਾ ਇਲਾਕਾ ਹੋਵੇ ਨਾ, ਹਰੇਕ ਸਥਾਨ ਦਾ ਇਲਾਕਾ ਹੋਵੇ, ਤੇ ਜਦੋਂ ਉਹ ਪਾਣੀ ਦੀ ਭਾਲ ਵਿੱਚ ਦੌੜਦਾ ਇੱਕ ਤੋਂ ਦੂਜੀ ਤਾਂ ਗਿਆ, ਉੱਥੋਂ ਦੌੜਿਆ ਹੋਰ ਅਗਾਂ, ਉੱਥੋਂ ਦੌੜਿਆ ਹੋਰ ਅਗਾਂ, ਭੱਜਦਿਆਂ ਦੌੜਦਿਆਂ ਭ੍ਰਮਤ ਕਰਦਿਆਂ ਕਰਦਿਆਂ ਭਾਈ ਸਾਹਿਬ ਕਹਿ ਲੱਗੇ ਮਰ ਜਾਂਦਾ, ਮੌਤ ਹੋ ਜਾਂਦੀ, ਪ੍ਰਾਪਤੀ ਉਹਨੂੰ ਵੀ ਕੁਝ ਨਾ ਹੋਈ। ਅੰਤ ਵਿੱਚ ਤੱਤ ਕੱਢਿਆ ਕਹਿੰਦੇ ਤੈਸੇ ਕੋਟ ਪਾਪ ਕਰ ਮਾਇਆ ਜੋਰ ਜੋਰ ਬੂਰ ਅੰਤ ਕਾਲ ਛੋੜ ਚੱਲੇ ਦੋਨੋਂ ਕਰ ਝਾਰ ਗਏ। ਭਾਈ ਸਾਹਿਬ ਕਹਿ ਲੱਗੇ ਭਲਿਆ ਦੌੜਿਆ ਤੇ ਤੂੰ ਵੀ ਬਹੁਤ, ਭੱਜਾ ਤੇ ਤੂੰ ਵੀ ਬਹੁਤ, ਜ਼ਿੰਦਗੀ ਦੇ 60-80 ਸਾਲ ਦੌੜ ਤੇ ਤੂੰ ਵੀ ਬੜੀ ਲਾਈ, ਭੱਜਾ ਤੇ ਤੂੰ ਵੀ ਦਿਨ ਰਾਤ ਬਹੁ ਪਰਪੰਚ ਕਰ ਪਰ ਧਨ ਲਿਆਵੈ ਸੁੱਤਦਾਰਾ ਪੈ ਆੜ ਲੁਟਾਵੈ, ਦੌੜਿਆ ਤੇ ਤੂੰ ਵੀ ਬਹੁਤ, ਕਸਰ ਤੇ ਤੂੰ ਵੀ ਕੋਈ ਨਾ ਛੱਡੀ। ਪਰ ਬਾਬੇ ਕਬੀਰ ਸਾਹਿਬ ਨੇ ਕਿਰਪਾਲਤਾ ਕੀਤੀ, ਪ੍ਰਾਪਤ ਹੋਇਆ ਕੁਝ, ਮਿਲਿਆ ਕੁਝ, ਕਿਆ ਤੈ ਕੱਟਿਆ ਕਾਰ ਗਵਾਇਆ, ਚਲੋ ਸਿਤਾਬ ਦੀਵਾਰ ਬੁਲਾਇਆ, ਜਦੋਂ ਉਹ ਸਮਾਂ ਆ ਗਿਆ ਉੱਥੇ ਜਾ ਕੇ ਕੀ ਕਹੇਗਾ ਵੀ ਜ਼ਿੰਦਗੀ ਦੇ 80 ਸਾਲ ਲਾ ਕੇ ਆਇਆ ਤੇ ਪ੍ਰਾਪਤ ਕੀ ਹੋਇਆ, ਜ਼ਿੰਦਗੀ ਦੇ 100 ਸਾਲ ਇਸ ਤੋਂ ਵਧੀਏ ਕਰ ਦੁਨੀਆਂ ਦੇ ਅੰਦਰ ਜਗਤ ਦੇ ਅੰਦਰ ਜੀ ਕੇ ਆਇਆ, ਪ੍ਰਾਪਤ ਕੀ ਹੋਇਆ। ਕਿਉਂਕਿ ਬਾਬੇ ਫਰੀਦ ਸਾਹਿਬ ਨੇ ਇਸ ਗੱਲ ਦਾ ਤੱਤ ਨਿਚੋੜ ਕਰ ਦਿੱਤਾ ਵੀ ਭਾਵੇਂ 60 ਹੋਣ, ਭਾਵੇਂ 80 ਸਾਲ, ਭਾਵੇਂ 100 ਤੇ ਭਾਵੇਂ ਇਸ ਤੋਂ ਵੱਧ ਘੱਟ, ਮਰਨਾ ਤੇ ਇੱਕ ਦਿਨ ਸਭ ਨੇ। ਬੁੱਢਾ ਹੋਵਾ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਨਾ ਭੀ ਤਾਂ ਹੋਸੀ ਕੇ ਮਰਨਾ ਤੇ ਸਭ ਨੇ। ਪਰ ਮੇਰੇ ਮਾਲਕ ਗੁਰੂ ਅਰਜਨ ਦੇਵ ਸਾਹਿਬ ਕਿਰਪਾਲਤਾ ਕਰਦੇ ਭਲਿਆ, ਜੇ ਗੁਰੂ ਦਾ ਬਚਨ ਕਮਾਇਆ ਹੁੰਦਾ, ਜੇ ਗੁਰੂ ਕੋਲ ਬੈਠ ਕੇ ਗੁਰੂ ਦਾ ਉਪਦੇਸ਼ ਆਪਣੇ ਕੰਨਾਂ ਦੇ ਨਾਲ ਸੁਣਿਆ ਹੁੰਦਾ, ਤੇ ਤੇਰੀ ਭਰਮਣਾ ਤੇਰੇ ਹਿਰਦੇ ਦੇ ਅੰਦਰ ਇਸ ਸੰਸਾਰ ਦੇ ਪਦਾਰਥਾਂ ਪਿੱਛੇ ਦੌੜਨ ਦਾ ਜਿਹੜਾ ਰਸ ਸੀ ਉਹ ਖਤਮ ਹੋ ਜਾਂਦਾ। ਜੇ ਗੁਰੂ ਦੇ ਬਚਨਾਂ ਨੂੰ ਹਿਰਦੇ ਚ ਧਾਰਨ ਕੀਤਾ ਹੁੰਦਾ, ਫਿਰ ਰਹਿਤ ਉਪਾਦ ਜਿਹੜੇ ਵਿਕਾਰਾਂ ਨੂੰ ਪਾਲੀ ਬੈਠਾ, ਜਿਹੜੇ ਆਪਣਾ ਨੂੰ ਹਿਰਦੇ ਚ ਇਕੱਠਾ ਕਰਦਾ, ਇਹ ਸਾਰੇ ਖਤਮ ਹੋ ਜਾਂਦੇ, ਸੁਖ ਆਸਣ ਸੁੱਖਾਂ ਦੀ ਪ੍ਰਾਪਤੀ ਹੁੰਦੀ। ਭਗਤ ਬਚਨ ਵੇ ਪਾਇਓ, ਆਪਣੀ ਹਿਰਦੇ ਦੇ ਅੰਦਰ ਭਗਤੀ ਨੂੰ ਤੂੰ ਇਕੱਤਰ ਕਰਦਾ। ਗੁਰੂ ਦੇ ਸਿੱਖਾਂ ਵਿੱਚ ਬੈਠ ਕੇ ਜਿਹੜੇ ਸਿੱਖ ਗੁਰੂ ਦੀ ਬਾਣੀ ਤੇ ਬਾਣੀਕਾਰਾਂ ਨੇ ਇੱਥੋਂ ਤੱਕ ਬਚਨ ਕਹਿ ਕੇ ਸਿੱਖਾ, ਜੇ ਤੇਰੇ ਹਿਰਦੇ ਦੇ ਅੰਦਰ ਗੁਰੂ ਦੀ ਭਗਤੀ, ਤੇਰੇ ਗ੍ਰਹਿ ਵਿੱਚ ਅਕਾਲ ਪੁਰਖ ਦੀ ਆਰਾਧਨਾ ਹਰ ਵਕਤ ਹੋਵੇ, ਤੂੰ ਹਰ ਸਮੇਂ ਰੱਬ ਨੂੰ ਪਰਮਾਤਮਾ ਨੂੰ ਚੇਤੇ ਕਰਦਾ ਹੋਵੇ, ਤੇ ਗੁਰੂ ਵੀ ਇਸ ਸਿੱਖ ਦੇ, ਗੁਰੂ ਵੀ ਉਸ ਅਜਨ ਦੇ ਦੀਦਾਰ ਦਰਸ਼ਨ ਕਰਨ ਵਾਸਤੇ ਬੜਾ ਆਪਣੇ ਹਿਰਦੇ ਦੇ ਅੰਦਰ ਚਾਉ ਪੈਦਾ ਕਰਦੇ। ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਬਾਣੀ ਗੁਰਮੰਤੀ ਪੜ੍ਹਦੇ, ਉਹਦੇ ਵਿੱਚ ਬਚਨ ਬੜੇ ਪਿਆਰੇ ਆਏ, ਜੋ ਦਿਸੈ ਗੁਰ ਸਿਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜਿਹੜਾ ਵੀ ਗੁਰੂ
ਗੁਰੂ ਦਾ ਸਿੱਖ ਦਿਸਦਾ, ਜਿਹੜਾ ਵੀ ਗੁਰੂ ਦਾ ਸਿੱਖ ਨਜ਼ਰੀ ਆਉਂਦਾ ਹੈ, ਉਸ ਸਿੱਖ ਦੇ ਪਾਮ ਮਲੋਮਾਂ ਮਲ ਮਲ ਧੋਵਾਂ, ਉਹਦੀ ਸੇਵਾ ਦੇ ਵਿੱਚ ਇੰਨਾ ਘੁਲੋ ਚ ਜਾਵਾਂ ਜਿਹੜੇ ਨਾਮ ਨੂੰ ਜਪਣ ਵਾਲੇ। ਜਿਹੜੇ ਹਿਰਦੇ ਦੇ ਅੰਦਰ ਭਗਤੀ ਦੀ ਤਾਲ, ਕੋਈ ਜਨ ਹਾਸਿਓ ਦੇਵੈ ਜੋਰ, ਚਰਨ ਗਉ ਬਪੂ ਸੁਭ ਰਸਨਾ ਦੀਜੈ ਪ੍ਰਾਣ ਅਕੋਰ, ਕਹਿ ਲੱਗੇ ਮੈਂ ਆਪਣਾ ਆਪ ਉਸ ਸਿੱਖ ਦੇ ਹਵਾਲੇ ਸਮਰਪਿਤ ਕਰ ਦੇਵਾਂ, ਜਿਹੜਾ ਸਿੱਖ ਮੈਨੂੰ ਮੇਰੇ ਗੁਰੂ ਦੇ ਘਰ ਗੁਰੂ ਦੇ ਮਾਰਗ ਤੱਕ ਲੈ ਜਾਏ। ਤੇ ਪਹਿਲੀ ਗੱਲ ਸਤਿਗੁਰਾਂ ਨੇ ਕਿਰਪਾਲਤਾ ਕੀਤੀ, ਕਹਿ ਲੱਗੇ ਸਿੱਖਾ, ਜਦੋਂ ਹਿਰਦੇ ਦੇ ਅੰਦਰ ਭਗਤੀ ਦੀ ਤਾਕ, ਜਦੋਂ ਹਿਰਦੇ ਦੇ ਅੰਦਰ ਗੁਰਸਿੱਖੀ ਦਾ ਚਾਅ ਪੈਦਾ ਹੋ ਜਾਏਗਾ, ਜਦੋਂ ਵਿਕਾਰ ਹਉਮੈ ਅਹੰਕਾਰ ਖਤਮ ਹੋ ਜਾਏਗਾ, ਗੁਰੂ ਆਪ ਤੇਰੇ ਘਰ, ਗੁਰੂ ਆਪ ਤੇਰੇ ਹਿਰਦੇ ਦੇ ਅੰਦਰ ਆ ਕਰਕੇ ਵਸੇਗਾ, ਜਦੋਂ ਲੋਕ ਕੁਟੰਬ ਸਭੂ ਤੇ ਤੋਰੈ ਤਾਂ ਬੇਟੀ ਆਪਣ ਆਵੇ ਹੋ, ਜਦੋਂ ਲੋਕ ਕੁਟੰਬ ਸਾਰਿਆਂ ਦੇ ਨਾਲ ਦੁਨੀਆਦਾਰ ਦੀ ਪ੍ਰੀਤ ਟੁੱਟ ਗਈ ਤੇ ਭਗਤ ਨਾਮਦੇਵ ਸਾਹਿਬ ਨੇ ਕਿਰਪਾਲਤਾ ਕੀਤੀ, ਉਦੋਂ ਅਕਾਲ ਪੁਰਖ ਆਪ ਹਿਰਦੇ ਚ ਆ ਕੇ ਨਿਵਾਸ ਕਰੇਗਾ, ਉਦੋਂ ਆਪ ਤੇਰੇ ਜੀਵਨ ਨੂੰ ਸਵਾਰਨ ਸ਼ਿੰਗਾਰਨ ਵਾਸਤੇ ਆਏਗਾ, ਬਸ ਉਹਦੇ ਵਾਸਤੇ। ਭਗਤ ਸਾਹਿਬਾਨ ਕਿਰਪਾ ਕਰਦੇ, ਬੇਟੀ ਪ੍ਰੀਤ ਮਜ਼ੂਰੀ ਮੰਗੈ, ਜੇ ਕੋ ਸ਼ਾਨ ਸ਼ਵਾਵੈ ਹੋ, ਲੋਕ ਕੁਟੰਬ ਸਭੂ ਤੇ ਤੋਰੈ ਤਾਂ ਬੇਟੀ ਆਪਣ ਆਵੈ, ਜੇ ਉਸ ਪਰਮਾਤਮਾ ਉਸ ਨਿਰੰਕਾਰ ਨਾਲ ਸਾਂਝ ਬਣਾਉਣੀ ਹੈ। ਤੇ ਭਗਤ ਨਾਮਦੇਵ ਸਾਹਿਬ ਕਿਰਪਾਲਤਾ ਕਰਦੇ ਨੇ, ਆਪਣੇ ਹਿਰਦੇ ਦੇ ਅੰਦਰ ਜਿਹੜੀ ਦੁਨੀਆਂ ਦੇ ਰਸ ਹੈ, ਦੁਨੀਆਂ ਦੇ ਪਦਾਰਥ ਹੈ, ਦੁਨੀਆਂ ਦਾ ਚਾਹ, ਇਹਨੂੰ ਹਿਰਦੇ ਚੋਂ ਖਤਮ ਕਰ, ਜਿੰਨਾ ਜ਼ਿਆਦਾ ਹੋ ਸਕਦਾ ਇਹਦੇ ਤੋਂ ਪਾਸਾ ਵੱਟ, ਜੇ ਉਸ ਨਿਰੰਕਾਰ ਦੇ ਘਰ ਪਰਿਵਾਰ ਹੋਣਾ ਹੈ। ਤੇ ਅਗਲੇ ਬਚਨਾਂ ਵਿੱਚ ਸਾਹਿਬ ਗੁਰੂ ਅਰਜਨ ਦੇਵ ਕਿਰਪਾਲਤਾ ਕੀਤੀ, ਨਾਦ ਵਿਨੋਦ ਕੋਟ ਅਨੰਦਾ ਸਹਿਜੇ ਸਹਿਜ ਸਮਾਇਓ, ਕਹਿ ਲੱਗੇ ਜਿਸ ਹਿਰਦੇ ਦੇ ਅੰਦਰ ਨਾਲ ਤੋਂ ਭਾਵ ਰਾਗ, ਵਿਨੋਦ ਤੋਂ ਭਾਵ ਤਮਾਸ਼ੇ, ਕੋਟ ਤੋਂ ਭਾਵ ਕਰੋੜਾ, ਆਨੰਦਾ ਤੋਂ ਭਾਵ ਆਨੰਦ ਵਿਗਾਸ ਖੁਸ਼ੀ ਖੇੜਾ, ਸਹਿਜ ਸਹਿਜੇ ਸਹਿਜ ਸਮਾਇਓ, ਬੜੇ ਸਹਿਜ ਦੇ ਨਾਲ ਬੜੇ ਪਿਆਰ ਦੇ ਨਾਲ ਇਸ ਆਨੰਦ ਚ ਸਮਾ ਜਾਂਦਾ ਹੈ। ਜਿਸ ਹਿਰਦੇ ਅੰਦਰ ਗੁਰੂ ਦੀ ਅਕਾਲ ਪੁਰਖ ਦੀ ਆਰਾਧਨਾ ਪੈਦਾ ਹੋ ਗਈ, ਜਿਹੜਾ ਹਰੇਕ ਪਲ ਹਰ ਵਕਤ ਬੰਦਗੀ ਦੀ ਆਰਾਧਨਾ ਕਰਦਾ ਹੈ। ਇੱਕ ਵਿਦਵਾਨ ਲਿਖਦਾ ਹੈ, ਕਹਿੰਦੇ ਜੇ ਬੰਦਗੀ ਹੈ ਤਾਂ ਜ਼ਿੰਦਗੀ ਹੈ, ਜਿਸ ਜ਼ਿੰਦਗੀ ਵਿੱਚ ਬੰਦਗੀ ਨਹੀਂ ਉਹ ਜ਼ਿੰਦਗੀ ਹੀ ਗੰਦਗੀ ਹੈ। ਜਿੱਥੇ ਗੁਰੂ ਦਾ ਨਾਮ, ਗੁਰੂ ਦਾ ਸਿਮਰਨ, ਗੁਰੂ ਦੀ ਆਰਾਧਨਾ ਨਹੀਂ, ਉਹ ਜੀਵਨ ਉਹ ਜ਼ਿੰਦਗੀ ਜ਼ਿੰਦਗੀ ਨਹੀਂ, ਉਹਨੂੰ ਉਹ ਗੰਦਗੀ ਦਾ ਨਾਮ ਦਿੰਦਾ ਹੈ। ਜੇ ਬੰਦਗੀ ਹੈ ਤਾਂ ਜ਼ਿੰਦਗੀ ਹੈ, ਜਿਸ ਜ਼ਿੰਦਗੀ ਵਿੱਚ ਬੰਦਗੀ ਨਹੀਂ ਉਹ ਜ਼ਿੰਦਗੀ ਹੀ ਗੰਦਗੀ ਬਣ ਜਾਂਦੀ, ਉਹ ਜੀਵਨ ਹੀ ਇੱਕ ਕੂੜ ਦਾ ਢੇਰ ਬਣ ਜਾਂਦਾ ਹੈ, ਜਿੱਥੇ ਰੱਬ ਦੀ ਪਰਮਾਤਮਾ ਦੀ ਉਸਤਤ ਨਹੀਂ। ਜਿਸ ਜੀਵਨ ਦੇ ਅੰਦਰ ਨਾਦ ਵਿਨੋਦ ਕੋਟ ਆਨੰਦਾ ਸਹਿਜੇ ਸਹਿਜ ਸਮਾਇਓ, ਜਿਸ ਹਿਰਦੇ ਦੇ ਅੰਦਰ ਸਹਿਜ ਪੈਦਾ ਹੋ ਗਿਆ, ਜਿਸ ਹਿਰਦੇ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦਾ ਅਣਹਤ ਰਾਗ ਪੈਦਾ ਹੋ ਗਿਆ, ਜਿਹੜਾ ਜਨ ਗੁਰੂ ਕੋਲ ਅਰਦਾਸ ਕਰਦਾ ਹੋਵੇ, ਤੇਰਾ ਜਨ ਨਿਰਤ ਕਰੇ ਗੁਣ ਗਾਵੇ, ਪ੍ਰਵਾਹ ਪਖਾਵਜ ਤਾਲ ਘੁੰਗਰੂ ਅਣਹਦ ਸ਼ਬਦ ਵਜਾਵੇ, ਉਸ ਹਿਰਦੇ ਦੇ ਅੰਦਰ ਲਗਾਤਾਰ ਇੱਕ ਰਸ ਜਿਹੜਾ ਸ਼ਬਦ ਗੂੰਜਦਾ ਰਹਿੰਦਾ, ਉਹ ਸੌਂਦਿਆਂ ਬਹਿੰਦਿਆਂ ਉੱਠਦਿਆਂ ਜਾਗਦਿਆਂ ਹਰ ਵਕਤ ਰੱਬ ਦੀ ਇਬਾਦਤ ਕਰਦਾ, ਹਰ ਵਕਤ ਪਰਮਾਤਮਾ ਦਾ ਸਿਮਰਨ ਕਰਦਾ। ਫਿਰ ਅਗਲੇ ਬਚਨ ਕਹਿ ਕਰਨਾ ਆਪ ਕਰਾਵਣ ਆਪੇ, ਕਹੋ ਨਾਨਕ ਆਪ ਆਪਾਇਓ, ਹੇ ਨਾਨਕ ਉਹ ਅਕਾਲ ਪੁਰਖ ਪਰਮਾਤਮਾ ਆਪ ਸਭ ਕੁਝ ਕਰਨ ਤੇ ਕਰਾਉਣ ਵਾਲਾ ਹੈ, ਸਾਰਾ ਕੁਝ ਉਸ ਦਾਤੇ ਨੇ ਆਪ ਪੈਦਾ ਕੀਤਾ, ਸਾਰੇ ਜਗਤ ਨੂੰ ਆਪ ਪਾਲਣ ਵਾਲਾ ਹੈ, ਬਸ ਜਿਹੜਾ ਉਸ ਜਨ ਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੇਵਕ ਬਣ ਜਾਏ, ਜਿਹਨੂੰ ਗੁਰੂ ਅੱਗੇ ਆ ਕੇ ਇਹ ਦਾਤ ਇਹ ਅਰਦਾਸ ਕਰਨੀ ਆ ਜਾਏ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਕ ਨਿਮਕ ਤੁਮ ਹੀ ਪ੍ਰਤਪਾਲੋ ਹਮ ਬਾਲਕ ਤੁਮਰੇ ਧਾਰੇ, ਜੇਵਾ ਏਕ ਕਵਨ ਗੁਣ ਕਹੀਏ ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਏ, ਇਹ ਅਰਦਾਸ ਜਿਹੜਾ ਸਿੱਖ ਕਰਨਾ ਜਾਣਦਾ ਹੈ, ਮੇਰੇ ਮਾਲਕ ਕਹਿ ਲੱਗੇ ਉਹਦੇ ਹਿਰਦੇ ਦੇ ਅੰਦਰ ਆਪਣੇ ਆਪ ਆਨੰਦ ਵਿਨੋਦ ਹੈ,
ਕੋੜ ਤਮਾਸ਼ੇ ਇਤਿਆਦਿ ਐਸਾ ਰਸ ਪੈਦਾ ਹੋ ਜਾਏਗਾ, ਦੁਨੀਆਂ ਦਾ ਜਿੰਨਾ ਰਸ ਹੈ ਉਹ ਸਾਰਾ ਰਾਰਾ ਰਸ ਨਿਰਸ ਕਰ ਜਾਂਦਿਆਂ ਬਾਬਾ ਕਬੀਰ ਸਾਹਿਬ ਕਹਿ ਲੱਗੇ ਦੁਨੀਆਂ ਦਾ ਰਸ ਫਿੱਕਾ ਪੈ ਜਾਏਗਾ। ਤੇ ਜੇ ਇੱਕ ਵਾਰ ਜਪ ਮਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨਾ, ਫਿਰ ਅੱਗੇ ਬਚਨ ਕਹਿ ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕਿੰਨੀ ਵਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਏ ਮਤ ਦੀਨੀ ਜਪ ਹਰ ਭਾਵ ਚਲ ਕਰਤਾ। ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪ ਲਿਆ, ਜਿਨ੍ਹਾਂ ਗੁਰੂ ਦੀ ਆਰਾਧਨਾ ਹਿਰਦੇ ਅੰਦਰ ਧਾਰਨ ਕਰ ਲਈ ਉਹ ਇਸ ਭਾਵ ਸਾਗਰ ਤੋਂ ਪਾਰ, ਜਿਨ੍ਹਾਂ ਹੰਕਾਰ ਨੂੰ ਖਤਮ ਕਰ ਲਿਆ ਗੁਰੂ ਗ੍ਰੰਥ ਸਾਹਿਬ ਦਾਤੇ ਨੇ, ਇਸ ਗੱਲ ਤੇ ਬਾਬੇ ਕਬੀਰ ਸਾਹਿਬ ਨੇ ਬੜੀ ਕਿਰਪਾਲਤਾ ਕੀਤੀ। ਉਹਨਾਂ ਕਿਹਾ ਜਦੋਂ ਤੱਕ ਭਰਿਆ ਹਿਰਦੇ ਚ ਹੰਕਾਰ ਨੂੰ ਸਮੋਈ ਬੈਠਾ ਹੈ, ਜਦੋਂ ਤੱਕ ਤੇਰੇ ਅੰਦਰ ਹੋਂਦੇ ਹੈ ਉਹਨਾਂ ਬਚਨ ਕਹਿ ਜਬ ਲਗ ਸਿੰਘ ਰਹੇ ਬਨ ਮਾਹੇ ਤਬ ਲਗ ਬਨ ਫੁੱਲੇ ਹੀ ਨਾਹੀ, ਜਦੋਂ ਤੱਕ ਸਿੰਘ ਸ਼ੇਰ ਹੋਮੇ ਅਹੰਕਾਰ ਇਸ ਹਿਰਦੇ ਰੂਪੀ ਜੰਗਲ ਚ ਵੱਸਦਾ ਹੈ। ਬਾਬੇ ਕਬੀਰ ਸਾਹਿਬ ਨੇ ਕਿਹਾ ਉਦੋਂ ਤੱਕ ਇਹ ਜੰਗਲ ਪ੍ਰਫੁੱਲਤ ਨਹੀਂ ਹੋ ਸਕਦਾ, ਜਦੋਂ ਤੱਕ ਅਹੰਕਾਰ ਇਸ ਹਿਰਦੇ ਚ ਵੱਸਦਾ ਹੈ ਉਦੋਂ ਤੱਕ ਇਹ ਹਿਰਦਾ ਪ੍ਰਫੁੱਲਤ ਨਹੀਂ ਹੋ ਸਕਦਾ। ਫਿਰ ਅਗਲੇ ਬਚਨ ਕਹਿ ਲੱਗੇ ਜਬ ਹੀ ਸਿਆਰ ਸਿੰਘ ਕੋ ਕਾਏ ਫੂਲ ਰਹੀ ਸਗਲੀ ਬਲ ਰਾਏ, ਜਦੋਂ ਕਹਿ ਲੱਗੇ ਇਹ ਨਿਮਰਤਾ ਰੂਪੀ ਗਿੱਦੜ ਨੇ ਅਹੰਕਾਰ ਰੂਪੀ ਸ਼ੇਰ ਨੂੰ ਖਾ ਲਿਆ ਜਿੱਤ ਲਿਆ, ਫਿਰ ਹਰੇਕ ਪਾਸੇ ਪ੍ਰਫੁੱਲਤਾ ਹਰੇਕ ਪਾਸੇ ਗੁਰੂ ਦਾ ਸ਼ਬਦ ਸਹਿਜ ਸਹਿਜ ਆਪੇ ਕਰਨ ਕਰਾਉਣ ਵਾਲਾ ਦਾਤਾ ਨਜ਼ਰੀ ਆ ਜਾਂਦਾ ਹੈ। ਜਦੋਂ ਕੋਈ ਸਿੱਖ ਆਪਣਾ ਆਪ ਗੁਰੂ ਨੂੰ ਸਮਰਪਿਤ ਕਰਕੇ ਇਸ ਦਰ ਤੇ ਆ ਕੇ ਝੁਕਦਾ ਹੈ ਨਾ, ਤੇ ਬਾਬੇ ਕਬੀਰ ਸਾਹਿਬ ਨੇ ਬੜੀ ਕਿਰਪਾਲਤਾ ਕਰਦਿਆਂ ਬਚਨ ਕਹਿ ਲੱਗੇ ਜਿਵੇਂ ਇੱਕ ਮਾਂ ਦੇ ਸਾਹਮਣੇ ਉਹਦਾ ਪੁੱਤ ਆਵੇ, ਮਾਂ ਨੂੰ ਇਸ ਗੱਲ ਦੀ ਜਾਣਕਾਰੀ ਉਹਨੂੰ ਬੋਧ ਗਿਆਨ ਹੈ ਵੀ ਮੇਰਾ ਪੁੱਤ ਫਲਾਣਾ ਗੁਨਾਹ ਕਰਕੇ ਪਾਪ ਕਰਕੇ ਜਾਂ ਆਹ ਕਰਮ ਕਰਕੇ ਮੇਰੇ ਕੋਲ ਆਇਆ, ਪਰ ਮਾਂ ਦਾ ਸੁਭਾਅ ਬਾਬੇ ਕਬੀਰ ਸਾਹਿਬ ਨੇ ਕਿਹਾ ਐਸਾ ਕਿ ਆਪਣੇ ਪੁੱਤ ਦੇ ਔਗਣ ਆਪਣੇ ਪੁੱਤ ਦਾ ਗੁਨਾਹ ਆਪਣੇ ਪੁੱਤ ਦਾ ਪਾਪ ਜਾਣਦੀ ਹੋਈ ਵੀ ਉਹਨੂੰ ਆਪਣੀ ਛਾਤੀ ਨਾਲ ਲਾ ਕੇ ਗਲ ਨਾਲ ਲਾ ਕੇ ਉਹਨੂੰ ਬੜਾ ਪ੍ਰੇਮ ਤੇ ਪਿਆਰ ਕਰਦੀ ਹੈ। ਬਾਬਾ ਕਬੀਰ ਸਾਹਿਬ ਨੇ ਬਚਨ ਕਹਿ ਇੱਕ ਅਕਾਲ ਪੁਰਖ ਦਾਤੇ ਦਾ ਵੀ ਸੁਭਾਅ ਐਸਾ ਹੈ, ਉਹਦੇ ਅੱਗੇ ਅਰਦਾਸ ਕਰ ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਾ ਰਾਖਸ ਤੇਤੇ, ਫਿਰ ਅੱਗੇ ਕਹਿ ਰਾਮ ਮਈਆ ਹਉ ਬਾਰਕ ਤੇਰਾ ਕਾਹੇ ਨਾ ਖੰਡਸ ਅਵਗੁਣ ਗਿਆ, ਹੇ ਪਰਮਾਤਮਾ ਮੈਂ ਵੀ ਤੇਰਾ ਬਾਰਕ ਤੇਰਾ ਬੱਚਾ, ਮੇਰੇ ਔਗਣ ਨਾ ਜਿਤਾਰ ਮੈਂ ਤੇ ਪਾਪੀ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਵਾਰੇ, ਦਇਆ ਕਰੋ ਪਾਓ ਡੁੱਬਦੇ ਪੱਤਰ ਤਾਰੇ, ਸਾਡੇ ਅੰਦਰ ਤੇ ਦਾਤਾ ਗੋਲੀ ਕੋਈ ਨਹੀਂ, ਜਿਹੜਾ ਕਰਨਾ ਆਪ ਕਰਾਵਣ ਆਪੇ, ਇਸ ਦਾਤੇ ਬਾਰੇ ਕੋਈ ਬਹੁਤੀ ਤਲੀਮ ਇਲਮ ਗਿਆਨ ਬੋਧ ਸਾਡੇ ਕੋਲ ਨਹੀਂ, ਸਾਡੀ ਮਤ ਤੇ ਦੁਨੀਆਂ ਦੇ ਪਦਾਰਥ ਦੁਨੀਆਂ ਦੇ ਰਸਾਂ ਕਸਾਂ ਤੱਕ ਸੀਮਤ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਨੇ ਕਿਰਪਾਲਤਾ ਕੀਤੀ ਕਉ ਨਾਨਕ ਆਪ ਅਪਾਇਓ, ਹੇ ਨਾਨਕ ਜਿਹਦੇ ਤੇ ਗੁਰੂ ਆਪ ਕਿਰਪਾ ਕਰੇ, ਜਿਹਦੇ ਤੇ ਆਪ ਆਪਣੀ ਬਖਸ਼ਿਸ਼ ਬਹਿਰਮਤ ਕਰਨ ਤਰਸ ਕਰਕੇ ਜਿਸ ਹਿਰਦੇ ਦੇ ਅੰਦਰ ਨਾਮ ਦੀ ਦਾਤ ਉਜਾਗਰ ਕਰ ਦੇਵੇ, ਨਾਮ ਦੀ ਦਾਤ